साजन स्टूडियो पेश कर दे हन मग दो जन के जन गो मो दासन मावे सीजा पावर में बढ़ गई पार करो जगदीशा ओ रख मेरी लाज मेरे बेटा पास रे कविता बनाऊनी मैं तुम्हारे आसरे कविता दीदी लाच मैं शाबास दे अंजनी तुम्हार को करा नवास दे असमान विच देख के अक्षतें देख के अक्षतें बाल समय कीता सी रवि पाकिस्तान मन मार दिन राम जस दे अंजनी कुमार को करा नवास दे कीता सी दलासा समझा के माता नु कोले बह गए मुंदरी वखा के माता नु दोला के राम दी कहानी दस दे अंजनी कुमार को करा नवास दे राम तमकाया सभा विच जाके ते मोड़े आए स्वामी लंका नू जला के ते फिर स्वामी राम जस दे अंजनी कुमार को करा नवास दे लंका विच खुशी दा गया सी नूरशा लखन जती नू जदों आ गई मूरशाम हस दे अंजनी कुमार को करा नवास दे दी जदों काफी सीता पर थार ने सीता पर थार ने उसे वेले लगे फुकारे मारने सागती दी जा बिना रे वत कस दे अंजनी कुमार को करा नवास दे चढ़ के गगन राम राम रख के राते रात पर्वत ले अंदा पट के जबे जो तू सानू पहन दे ओ सास दे अंजनी कुमार को करा नवास दे राम तला विच पारी सोग पै गया पारी सोग पै गया अही रावण चक के पताल लै गया भूम दे अंदर तस दे अंजनी कुमार को करा नवास दे हजारा फिर तेने हनते मार मार मुक्कियां कसाड़ पड़ते जैसे देखो पाते मासते जी देखो पाते मासते अंजनी कुमार को करा नवासते राम तला विच जो दे कबर आंदे सी दोवें भाई कंधियां ते चढ़ा के लैंदे सी तन मन वार दिंदे राम जस ते अंजनी कुमार को करा नवास ते माला तोड़ने ते रवि खबर आया सी पाड़ के ते शाती राम दखलाया सी मरकत स्वरूप थोड़ा देख फस दे अंजनी कुमार को करा नवास दे अकबाल सिंह काल गेड़े मारदा सानू भी करा दे ओ दर्श राम दा वागता गोसाई किसे पाओ रास्ते जी किसे पाओ रास्ते अंजनी कुमार को करा नवास दे वाहेगुरु जी का खालसा श्री वाहेगुरु जी की फतेह संगत नू स्वामी जी नू स्वामी जी की गद्दी नू पीरां नू साडी पदमां पदमां वारी नमस्कार है असी कुछ सिद्ध कह ही नहीं सकते जिहड़ी इह सभा दी है पहला तां इतनी जिहड़ी चुप वटनी है हरेक जगह ते नहीं इह भी कोई शक्ति है जां जिवें कोई तग दे विच मन के परोए है वैसे ही सभा हो जाती है नहीं सभा का सिर होना इनिया माता भैनों का बजुर्गों का मनुष्यों का बहुत मुश्किल है ये कोई शक्ति दे नाल नहीं कवि चाहे तो कुछ ही करी जाता स्रोते जिहड़े जिज्ञासु जिज्ञासा बोलिया जाता कि जिहड़ा भगवान की आशा करता होवे मिलन दी उसका नाम है जिज्ञासा जे होर कोई बातें सुनी आईए या परमात्मा दीआं या जलसे वालियां या विकार दी उसनू जिज्ञासु नहीं कहा जाए जिज्ञासु तो उसको बोला जाता है जो भगवान की बाणी पीन वाला भगवान के जस में सुन वाला
ये असी कोई सब सिर्फ थोड़ी कह नहीं सकते, जिथे बड़े आए हैं सानू हुक्म है रामायण का, लव कुश कांड, सीता का प्रवास थोनों अगे बहुत बारी सुनाया है। समय समय ना कापियां बदलियां तुरियां हुई हैं, जिस तरह हुक्म हो जाएगा उस तरह स्वामी जी का भी वो कोई समय बनता है नहीं, वो समय वाली चीज बोली जाती सुनाई जाती है। सीता का प्रवास, लव कुश कांड, बाकी रामायण के अठ कांड है, वो अखीरला कांड है। महाभारत का बोला जाता पर्व, रामायण का बोला जाता कांड, ये अखीरला कांड है। सीता का प्रवास है, भगवान रावण मार के, कुंभकर्ण मार के, सारे नक्षत्रों का खात्मा करके, बड़े बड़े नक्षत्र भगवान ने सर्वांग ऋषि के मकान के उत्ते भगवान जी को पहुँचे, उत्थे हड्डां का ढेर लग्या वेख्या, तो भगवान पुछते ऋषि जी आ हड्ड कास दे, वो कहता महाराज क्या दसीए, तो इंसान खा खा के नक्षत्रों ने इतने ढेर लाए पे हड्डां। भगवान ने आख्या ये सब जीव खा खा के नक्षत्रों ने इन्ने नक्षत्र वास्ते कि हड्डां के ढेर लगे पे है, तो मैं प्रण करिया कि मेरा अवतार है निश्चर दर पकाने वास्ते, मैं एक नक्षत्र नहीं छड़ने। नक्षत्र भी इतने इतने भयंकर होए कि जिहड़ा बाली ने दैत मारिया गुफा में, वो रामायण में लिखा कि मैं दैत का लड़का सी, उसका नाम सी धुंधली, उन्हें दुनिया के उत्ते इंसान खाने शुरू करते, धरती भी नहीं करता तुरैया तो समुद्र के वड़िया, समुद्रों के लक त ही आया, एडा इनकार दसिया जाएगा कि समुद्र के धुंधली के लक त ही आया, जो उन्हें हथ मारता समुद्र के समुद्र को रिड़क दिता, जीव जंतु से जोड़े सारे तड़फन लगे। वन देवता ख्वाजा की डाली लैके आया, प्रार्थना करी कि महाराज मेरे विच हजारा जीव है, ये थोड़ा सबूत देख के डरते हैं, तुसी कृपा करके चले जाओ, असी गरीब हैं, असी तुम्हारे साथ युद्ध करने योग नहीं है, तुसी किसी ना होर युद्ध करो। वादा होर कहाँ से करेंगे, अब तो वड्डी कोई वस्तु नहीं, पहला तेनू रिड़कांगे, जितने तुम्हारे जीव है सब भक्षण करूंगा। तो फिर उन्हें वाला देव ने कहा हमारा थोड़े जोरदार होर पर्वत दसीए, अरे बतलाओ जो हिमालय पर्वत है वो तुम्हारे साथ लड़ सकता, तुम उत्थे जाओ। वो जो दैत सी हिमालय को, उन्हें हिमालय खुदू की तरह उठा लिया, इधर उधर बड़ा ककाया, वो हिमालय अपना खड़ोता, महाराज मैं तो तुम्हारे जोरदार नहीं, मैंने क्यों दुखी कर देना, तुम होर किसी ना लड़ो, वाला होर कहाँ से जाइए, तेन बतलाया जहाँ तू दस नौ से चले जावा। तो हिमालय ने दसिया कि तुम्हारे जोड़दा पंपा पर में एक बाल रहता है, उसका क्या नाम है, वाला उसका नाम है बाली, तेरे नाम मुठभेड़ कर सकता है तो बाली कर सकता है। फिर वो राक्ष पंपा पर आया, झोटे का सरूप तार के गर्जना करता तुरया, पहाड़ सी उसने सिंगाना पड़ता तुरया, बूंदे करता तुरया, जो गर्जना करी बाली ने वेख्या कि दैत हमारे साथ लड़ने वास्ते आ गया, सुग्रीव लैके भाई साहब तू हमारे साथ चल, ये दैत अपनी ऐसा ना हो पंपा को लगन दे, ये साथ में युद्ध करना। बाली उसके मगर लग्या, बाली ने चला लिया, एक गुफा के दैत दुंध भी बढ़ गया, गुफा का कई योजना का विस्तार दसिया। बाली ने कहा सुग्रीव तू इस बार च बैठ जा, इस दैत में मैं मारे बिना नहीं मुड़ता, 15 दिन तक मैंने लिखी। तो सुग्रीव सी जिहड़ा छोटा भरा, वो पहाड़ की कंगा जी खड सी उहदे मूले बह गया, वो नसाचर भी उहदे च बढ़ गया, तो बाली भी बढ़ गया, तो 15 दिन हो गए कोई पता नहीं लगा। तो फिर सुग्रीव ने सोचा कि मेरा भाई ना कि मारिया गया, दिन तो 15 चले गए उत्ते हो चले। सुग्रीव उठ के पास गुफा का जिहड़ा बार से बंद करके पत्थर ला के आप भी आके बानर सारे कह लगे भी बाली वाला भी मेरा भरा सी 15 दिन हो गए, मैंने हुक्म सी वो नसाचर के मगर बढ़ गया निकलिया, वाले 15 दिन तो भाई बाले हो गए, कहना मर गया हाँ नसाचर नहीं एडा बड़ी सी मारता हाँ। तो फिर तू आज तू कर
ਤਾਂ ਸੁਗਰੀਵ ਨੇ ਰਾਜ ਲੈ ਕੇ ਰਾਜ ਕਰਨ ਲੱਗਿਆ। ਮੁੜ ਕੇ ਉਹ ਬਾਲੀ ਨੇ 15 ਦਿਨਾਂ ਤੋਂ ਬਾਅਦ ਗੈਰ ਦੁੰਦ ਵੀ ਮਾਰਿਆ। ਜਦੋਂ ਮਾਰਿਆ ਮੈਲੇ ਦੀ ਧਾਰ ਆਈ, ਉੱਤੇ ਮਤੰਗ ਰਿਸ਼ੀ ਜੀ ਬੈਠੇ ਸੀ। ਰਿਸ਼ੀ ਮੁੱਖ ਪਰਵਤ ਰੱਖਿਆ ਹੋਇਆ ਕਿ ਮੂਹ ਹੋ ਕੇ ਤਪੱਸਿਆ ਕਰਦੇ ਸੀ ਉਸ ਪਹਾੜ ਦੇ ਰਿਸ਼ੀ। ਜੇ ਕੋਈ ਬੋਲਦਾ ਸੀ ਬਰਫ਼ ਗਿਰਦੀ ਸੀ, ਉੱਤੇ ਮਤੰਗ ਰਿਸ਼ੀ ਤਪੱਸਿਆ ਕਰਦੇ ਸੀ। ਉਹ ਕਿਤੇ ਆਪਣੀ ਸੰਧਿਆ ਕਰਨ ਇਸ਼ਨਾਨ ਕਰਨ ਵਾਸਤੇ ਚਲੇ ਗਿਆ। ਜਿਹੜੀ ਉਹਦੀ ਕੁੜੀਆ ਸੀ ਜਾਂ ਉਹਦਾ ਲੀਲਾ ਲਾਤਾ ਸੀ, ਆਈ ਸੀ ਮੈਲੇ ਦੀ ਧਾਰ ਨਦੀ ਦੀ ਤਰ੍ਹਾਂ ਆਈ। ਜਦੋਂ ਬਾਲੀ ਨੇ ਦਾਇਤ ਮਾਰਿਆ, ਉਹਦੇ ਲੀਲੇ ਕੱਪੜੇ ਕੁਟੀਆ ਲਿਬੜ ਗਈ ਸੀ। ਜਾਂ ਜਦੋਂ ਮੁੜ ਕੇ ਆਇਆ, ਕੱਪੜੇ ਲਿਬੜੇ ਪਏ ਤਾਂ ਹੁਣ ਝੁੱਗੀ ਲਿਬੜ ਗਈ। ਆਪਦੇ ਚੇਲੇ ਨੂੰ ਪੁੱਛਦਾ, ਉਹ ਆ ਕਿਸਨੇ ਮੈਲਾ ਕਿਸਨੇ ਇਸ ਨਾਲ ਲਿਆਤਾ? ਉਹ ਕਹਿੰਦਾ ਜੀ ਇਸ ਗੁਫਾ ਦੇ ਵਿੱਚੋਂ ਮੈਲਾ ਆਇਆ। ਸ਼ਾਇਦ ਮੈਨੂੰ ਪਤਾ ਵੀ ਇੱਕ ਦਾਇਤ ਦੇ ਮਗਰ ਬਾਲੀ ਵੜ ਗਿਆ ਸੀ, ਉਹ ਦਾਇਤ ਮਾਰਿਆ ਹੋਵੇ। ਅਸੀਂ ਸਥਾਨ ਦੇ ਉੱਤੇ ਤਪੱਸਿਆ ਕਰਨੀ ਸੀ, ਸਾਡਾ ਮਕਾਨ ਪ੍ਰਸ਼ਟ ਕਰਤਾ, ਉਹ ਬਾਲੀ ਤੂੰ ਸਾਡੇ ਪਾਸ ਆ ਕੇ ਵੀ ਇਹੀ ਪੱਤਰ ਕਰਨਾ ਹੈ, ਜਾਂ ਜਦੋਂ ਇਸ ਪਹਾੜ ਪਰ ਤੂੰ ਆਵੇਂਗਾ ਤੂੰ ਭਸਮ ਹੋ ਜਾਏਗਾ। ਇਹ ਸ਼ਰਾਪ। ਫਿਰ ਬਾਲੀ ਜਦੋਂ ਆਇਆ ਤਾਂ ਸੁਗਰੀਵ ਰਾਜ ਕਰਦਾ ਸੀ। ਜਿਸ ਨੂੰ ਰਾਜ ਕਰਦਾ ਸੀ ਉਹਨੇ ਵੇਖਿਆ ਉਹਨੂੰ, ਮੈਨੂੰ ਮਰੇ ਜੋੜਦਾ ਕੰਜਾ ਪਾਰਦਾ, ਤੂੰ ਗੁਫਾ ਦਾ ਬਾਰ ਬੰਦ ਕਰਿਆ। ਉਹਨੂੰ ਐਸਾ ਅਰਥਾਇਆ, ਉਹਨੇ ਕੁੱਟ ਫਾੜ ਕੇ ਉਹਦਾ ਜਿਹੜੀ ਜਨਾਨੀ ਸੀ ਉਹ ਖੋਲੀ ਅਤੇ ਸੁਗਰੀਵ ਨੂੰ ਗਹਿਰ ਕਰ। ਜਦੋਂ ਉਸਦੇ ਚਿੱਤ ਦੇ ਵਿੱਚ ਗਰਮੀ ਆਉਂਦੀ ਹੈ, ਜਿੱਥੇ ਵੀ ਸੁਗਰੀਵ ਸੀ ਉੱਥੇ ਜਾ ਕੇ ਫੜ ਕੇ ਉਹਨੂੰ ਫੇਰ ਕੁੱਟ ਕੇ ਆਉਂਦਾ ਸੀ। ਤਾਂ ਜਦੋਂ ਭਗਵਾਨ ਦੇ ਨਾਲ ਫਿਰ ਉਹਨੂੰ ਕਿਸੇ ਨੇ ਦੱਸਿਆ, ਬੜੇ ਦੇਸ਼ ਵਿਦੇਸ਼ ਸੁਗਰੀਵ ਨੇ ਗਾਹੇ ਬਾਲੀ ਤੋਂ ਡਰਦੇ ਨੇ, ਫਿਰ ਕਿਸੇ ਨੇ ਦੱਸਿਆ ਵੀ ਆ ਜਿਹੜਾ ਰਿਸ਼ੀ ਦਾ ਪਰਬਤ ਆ ਨਾ, ਇੱਥੇ ਦਾ ਸਾਹਿਬ ਆ, ਇੱਥੇ ਬਹਿ ਜਾ, ਇੱਥੇ ਬਾਲੀ ਨਹੀਂ ਆ ਸਕਦਾ। ਤਾਂ ਫਿਰ ਸੁਗਰੀਵ ਅਤੇ ਹਨੂੰਮਾਨ ਸਿੰਘ ਦਾ ਵਜ਼ੀਰ, ਤਾਂ ਉਸ ਦੇ ਉੱਤੇ ਉਹ ਬੈਠੇ। ਹਨੂੰਮਾਨ ਦੀ ਉਤਪਤੀ ਵੀ ਲਗਾਈ, ਦੋ ਜਗ੍ਹਾ ਪਰ ਲਗਾਈ। ਮੋਹਣੀ ਉਤਾਰ ਵੇਲੇ ਅਭਿਲਾਸ਼ਾ ਕਰੀ ਸ਼ੰਕਰ ਜੀ ਨੇ ਕਿ ਮਹਾਰਾਜ ਮੈਨੂੰ ਉਹ ਮੋਹਣੀ ਉਤਾਰ ਰਖਾਉਣਾ ਚਾਹੀਏ ਜਿਸ ਨਾਲ ਤੁਸੀਂ ਦੈਤਾਂ ਨੂੰ ਸ਼ਰਾਪ ਪਿਆ ਅਤੇ ਦੇਵਤਿਆਂ ਨੂੰ ਅੰਮ੍ਰਿਤ ਪਿਆ ਕਰ। ਤਾਂ ਬੜਾ ਹਰ ਕਰਿਆ ਸ਼ੰਕਰ ਜੀ ਨੇ, ਭਗਵਾਨ ਨੇ ਕਿਹਾ ਕਿ ਮੈਂ ਹਮਾਰਾ ਮੋਹਣੀ ਸਰੂਪ ਦੇਖ ਨਹੀਂ ਸਕਦਾ, ਉਹਦਾ ਮਹਾਰਾਜ ਮੈਂ ਦੇਖੂੰ। ਤਾਂ ਫਿਰ ਭਗਵਾਨ ਵਾਲੇ ਵੀ ਉਸ ਅਸੀਂ ਬਾਗ 'ਚੋਂ ਆਉਂਦੇ ਹਾਂ, ਮੋਹਣੀ ਉਤਾਰ ਲੈ ਕੇ ਅਤੇ ਤੂੰ ਠਹਿਰ। ਤਾਂ ਸ਼ੰਕਰ ਜੀ ਨੂੰ ਇੰਤਜ਼ਾਰ ਹੋ ਗਿਆ ਵੀ ਛੇਤੀ ਆਉਣ, ਕਿੱਥੋਂ ਆਉਂਗੇ ਕਿਸੇ ਜਿਹੇ ਬਣ ਕੇ। ਤੋਂ ਬਾਨਰ ਦਾ ਸਰੂਪ ਧਾਰ ਕਰਕੇ ਉੱਤੇ ਚੜ੍ਹੇ ਬ੍ਰਿਕਸ਼ ਦੇ। ਤਾਂ ਜਦੋਂ ਭਗਵਾਨ ਆਏ ਬਾਨਰ ਸਰੂਪ 'ਚ ਹੀ ਉੱਤਰ ਗਏ, ਮਗਰ ਲੱਗ ਗਏ। ਏਕ ਤੋਂ ਇਹ ਵੀ ਉਤਪਤੀ ਲਗਾਈ। ਫਿਰ ਉਹ ਦੱਸਿਆ ਕਿ ਉਹ ਜਿਹੜਾ ਬਾਨਰ ਸਰੂਪ ਸੀ ਉਸਦਾ ਨਾਮ ਕੇਸਰੀ ਰੱਖਾ ਗਿਆ, ਕੇਸਰੀ ਨੰਦਨੀ ਸ਼ੰਕਰ ਤੋਂ ਹਨੂੰਮਾਨ ਤੋਂ ਕਹਿੰਦੇ। ਤਾਂ ਰਿੱਛ ਦੀ ਉਤਪਤੀ ਦੇਵਤੇ ਆਏ ਨਾ ਸਾਰੇ, ਬ੍ਰਹਮਾ ਨੇ ਆਪਦੀ ਅੱਖ ਦੇ ਵਿੱਚ ਮੈਲ ਕੱਢ ਕੇ ਸਿੱਟੀ ਤਾਂ ਉਹਦਾ ਰਿੱਛ ਬਣ ਗਿਆ, ਕਿਹੜਾ ਬਣ ਗਿਆ? ਜਾਮਾਵੰਤ ਜੀ। ਜਾਮਾਵੰਤ ਜੀ ਦਾ ਰਿੱਛ ਬਣ ਗਿਆ। ਉਹਨੂੰ ਹੁਕਮ ਦਿੱਤਾ ਕਿ ਨਸਾਚਰਾ ਜਿਤਨੇ ਤੁਮ ਖਬਾ। ਜਾਮਾਵੰਤ ਰਿੱਛ ਨੇ ਬੜੇ ਬੜੇ ਦਾਇਤ ਮਾਰੇ। ਇਹ ਗੌਰੀ ਕੁੰਡ ਅਤੇ ਸ਼ੰਕਰ ਕੁੰਡ ਸੀ, ਉਸਦੇ ਵਿੱਚ ਉਹ ਰਿੱਛ ਜਾ ਕੇ ਜਦੋਂ ਆਪਦੀ ਛਾਂ ਵੇਖਣ ਲੱਗਿਆ, ਉਹ ਦੂਸਰੀ ਛਾਂ ਭਸਣੀ ਸੀ ਆਪਦੀ, ਉਹਨੇ ਆਖਿਆ ਵੀ ਇਸ ਤਲਾਅ ਦੇ ਵਿੱਚ ਕੋਈ ਹੋਰ ਰਿੱਛ ਬੈਠਾ ਹੈ, ਇਹਨੂੰ ਮੈਂ ਮਾਰਾਂ। ਤਾਂ ਉਹ ਤੁਰ ਕੇ ਪ੍ਰਕੰਮਿਆ ਕਰਨ ਲੱਗਿਆ ਅਤੇ ਨਾਲ ਦੀ ਨਾਲ ਛਾਂ ਆਉਂਦੀ ਆ ਉਹਦੀ। ਉਹਨੇ ਆਖਿਆ ਵੀ ਇਹ ਰਿੱਛ ਮੈਨੂੰ ਵੱਜਦਾ ਮੂਹਰੋਂ ਆਉਂਦਾ। ਉਸਨੇ ਉਹ ਜਦੋਂ ਕੁੰਡ ਦੇ ਵਿੱਚ ਛਾਲ ਮਾਰੀ ਤਾਂ ਉਹ ਇਸਤਰੀ ਬਣ ਗਿਆ। ਹੁਕਮ ਸੀ ਉਹ ਜਿਹੜਾ ਜਾਮਾਵੰਤ ਰਿੱਛ ਸੀ ਉਹ ਬਾਂਦਰੀ ਨੇ, ਬਾਂਦਰੀ ਦੇ ਸਰੂਪ ਨੇ ਐਸਾ ਸੁੰਦਰ ਇਸਤਰੀ ਬਣਿਆ ਕਿ ਉਹ ਹੁਕਮ ਸੀ ਜਿਹੜਾ ਇੱਥੇ ਇਨਸਾਨ ਲਾਊਗਾ ਉਹ ਇਸਤਰੀ ਬਣ ਜਾਵੇ। ਇੱਕ ਨਾਲ ਸ਼ੰਕਰ ਕੁੰਡ ਆ ਵੀ ਜੇ ਵਿੱਚ ਮੁੜ ਕੇ ਛਾਲ ਮਾਰੀ ਤਾਂ ਫਿਰ ਵੀਜਾ ਬਣ ਜਾਵੇ। ਤਾਂ ਉਹ ਜਿਹੜੀ ਖਬਸੂ ਇਸਤਰੀ ਸੀ ਬਾਂਦਰੀ ਸਰੂਪ ਬਣੀ। ਤਾਂ ਉਹਦੇ 'ਤੇ ਇੰਦਰੀ ਮੁਕਤ ਹੋਏ, ਉਹਦਾ ਜਿਹੜਾ ਧਾਮ ਸੀ ਉਸਦੇ ਵਾਲਾਂ ਪਰ ਗਿਰਿਆ। ਤਾਂ ਫਿਰ ਬਾਲੀ ਪੈਦਾ ਹੋਇਆ, ਬਾਲੀ ਇੰਦਰ ਪੁੱਤਰ ਹੈ, ਉਸਦੀ ਗਰੀਵਾ ਮੈਂ ਮਣੀ ਗਿਰੀ ਤਾਂ ਸੁਗਰੀ ਪੈਦਾ ਹੋਇਆ। ਜਾਮਾਵੰਤ ਰਿੱਛ ਸੇ ਇਸਤਰੀ ਬਣਨੇ ਕਰਕੇ ਇਹ ਦੋਵੇਂ ਹੋਏ। ਫਿਰ ਉਸਨੇ ਦੂਸਰੇ ਕੁੰਡ 'ਚ ਕਿਤੇ ਕੁਦਰਤੀ ਲਾਉਣ ਲੱਗ ਗਿਆ, ਜਾਮਾਵੰਤ ਰਿੱਛ ਬਣ ਗਿਆ। ਰਾਮਾਇਣ ਨੇ ਬੜੀਆਂ ਬੜੀਆਂ ਬਾਤਾਂ ਆਉਣੀਆਂ, ਬੜੀਆਂ ਬੜੀਆਂ ਸੁੰਦਰ ਕਹਾਣੀਆਂ ਆਉਣੀਆਂ, ਆਪਾਂ ਤਾਂ ਸੁਣਦੇ ਕੁਛ ਨਹੀਂ, ਆਪਾਂ ਰਾਮਾਇਣ ਨਹੀਂ ਦੇਖਿਆ, ਆਪਾਂ ਮਹਾਭਾਰਤ ਨਹੀਂ ਦੇਖਿਆ, ਅਲਪਾਂ ਥੋੜ੍ਹੀਆਂ ਜਿਹੀਆਂ ਬਾਤਾਂ ਸੁਣਦੇ। ਤਾਂ ਨਸਾਚ ਤੋਂ ਬੜੇ ਬੜੇ ਬਲੀ ਦੱਸੇ। ਤਾਂ ਭਗਵਾਨ ਨੇ ਕਿਹਾ ਮੈਂ ਇਹਨਾਂ ਦਾ ਖਾਤਮਾ ਕਰਨ ਵਾਸਤੇ ਮੈਂ ਉਤਾਰ ਲਿਆ ਹੂੰ। ਸੀਤਾ ਦਾ ਬਨਵਾਸ ਹੈ, ਜਿਤਨੇ ਦੈਤ ਭਗਵਾਨ ਮਾਰ ਕਰਕੇ ਆਏ ਤਾਂ ਦੁਬਾਰਾ ਫਿਰ ਰਾਜ ਕਿਰਕ ਹੋਇਆ। ਜਸੂਸਾਂ ਨੂੰ ਕਿਹਾ ਵੀ ਇਹ ਜਿਹੜੀ ਆਪਣਾ ਅਯੁੱਧਿਆ ਨਗਰੀ ਹੈ ਇਸ ਦੀ ਭਾਖਿਆ ਲਓ, ਜੋ ਵੀ ਕੋਈ ਪ੍ਰਜਾ ਦਾ
ਇਨਸਾਨ ਬਾਤ ਕਹਿੰਦਾ ਮੈਨੂੰ ਦੱਸਿਓ ਤੁਹਾਰਾ ਧਰਨਾ ਤਾਂ ਰੋਜ਼ ਜੀ ਰੋਜ਼ ਲਛਮਣ ਸ਼ਤਰੂਗਨ ਭਟਲਾਲ ਜੀ ਹੋਰ ਜਸੂਸ ਆ ਕੇ ਦੱਸਦੇ ਕਿ ਮਹਾਰਾਜ ਪ੍ਰਜਾ ਜਾ ਬੋਲਦੀ ਜਾਂ ਪ੍ਰਜਾ ਜਵਾਬ ਬੋਲਦੀ ਐਸੇ ਜੈਸੇ ਰਾਮ ਮਰਯਾਦਾ ਪੁਰਸ਼ੋਤਮ ਕਾਵ ਹੋਇਆ ਕ੍ਰਿਸ਼ਨ ਤੋਂ ਬੜੇ ਚੰਚਲ ਹੋਏ ਇਹ ਬੜੇ ਮਰਯਾਦਾ ਪੁਰਸ਼ੋਤਮ ਹੋਇਆ ਵੀ ਇੱਕ ਆਦਮੀ ਮੇਰੇ ਵਿਰੁੱਧ ਹੋ ਗਿਆ ਨਾ ਮੇਰੇ ਰਾਜ ਦਾ ਆਪਾਂ ਰਾਜ ਨਹੀਂ ਕਰਨਾ ਤਾਂ ਕਿਤੇ ਧੋਬੀ ਨੇ ਉੱਠੋ ਕਰਮਾਰੀ ਆਦਮੀ ਸ੍ਰੀ ਨੂੰ ਕਿ ਤੂੰ ਲਾਉਣੇ ਗਈ ਸੀ ਆਈ ਅਤੇ ਉਹਨਾਂ ਰਾਤ ਤੋਂ ਪੱਟੀ ਇੱਥੇ ਸ਼੍ਰੀ ਰਾਮ ਚੰਦਰ ਜੀ ਨਹੀਂ ਆਇਆ ਕਿ ਸੀਤਾ ਸਾਲ ਭਰ ਰਾਵਣ ਦੇ ਘਰੇ ਰਹੋ ਫਿਰ ਆਪਦੇ ਘਰੇ ਵਸਾਓ ਚਲੀ ਜਾ ਉਹ ਜਸੂਸਾਂ ਨੇ ਬਾਤ ਸੁਣੀ ਤੋ ਆਏ ਵੀ ਅੱਜ ਕੀ ਬਾਤ ਹੋਈ ਤਾਂ ਉਹ ਦੱਸਦੇ ਨਹੀਂ ਕਰਦੇ ਵੀ ਸੀਤਾ ਦੇ ਪਰਛਾਏ ਬਾਤ ਅਨੁਕੂਲ ਨਹੀਂ ਹੈ ਬਈ ਤੁਹਾਡਾ ਧਰਮ ਹੈ ਕੋਈ ਵੀ ਕਿਸੇ ਨੇ ਬਾਤ ਕਹੀ ਤੁਸੀਂ ਦੱਸੋ ਤਾਂ ਉਹਨਾਂ ਨੂੰ ਦੱਸਣਾ ਪਿਆ ਕਿ ਮਹਾਰਾਜ ਇੱਕ ਧੋਬੀ ਨੇ ਆਪਦੀ ਇਸਤਰੀ ਨੂੰ ਸੀਤਾ ਦੇ ਪਰਛਾਏ ਆ ਬਾਤ ਕਹੀ ਉਹਦਾ ਠੀਕ ਹੈ ਸੀਤਾ ਰਾਵਣ ਦੇ ਘਰੇ ਭਗਵਾਨ ਨੇ ਕਿਹਾ ਵੀ ਇੱਕ ਲੀਲਾ ਥੋੜ੍ਹੀ ਜੀ ਸੀਤਾ ਆਪਾਂ ਹੋਰ ਵੀ ਰਚੀਏ ਮਾਇਆ ਭਗਵਾਨ ਦੀ ਹੈ ਸਾਰੀ ਆਪਾਂ ਹੋਰ ਥੋੜ੍ਹੀ ਜਿਹੀ ਲੀਲਾ ਕਰਕੇ ਮਨੁੱਖ ਲੀਲਾ ਕਰਕੇ ਵਿਖਾਉਣ ਆਏ ਰਾਵਣ ਨੇ ਬੜੇ ਬੜੇ ਵਰ ਮੰਗੇ ਸੀ ਬ੍ਰਹਮਾ ਦੀ ਤਪੱਸਿਆ ਕਰੀ ਸੀ ਐਸੇ ਹਰਨ ਕਸ਼ਮ ਨੂੰ ਮਾਰਾ ਮੈਨੂੰ ਫਲਾਣਾ ਦਾ ਨਾ ਮਾਰੇ ਮੈਨੂੰ ਫਲਾਣੇ ਤੋਂ ਨਾ ਮਾਰਾ ਮੈਂ ਫਲਾਣੇ ਜੀਵ ਤੋਂ ਲਾਵਾਂ ਇੱਕ ਮੈਨੂੰ ਬਾਂਦਰ ਅਤੇ ਬੰਦੇ ਦਾ ਕੋਈ ਡਰ ਨਹੀਂ ਇਹ ਤਾਂ ਤੁਸੀਂ ਖੁਸ਼ੀ ਵਰਦੇ ਹੋ ਬਾਂਦਰ ਤੋਂ ਅਤੇ ਬੰਦੇ ਨੂੰ ਤਾਂ ਮੈਂ ਡਰਦਾ ਨਹੀਂ ਨਾ ਮੈਂ ਮਾਰਾਂ ਇਸ ਵਾਸਤੇ ਭਗਵਾਨ ਨੇ ਮੈਨੂੰ ਸ਼ਰਾਬ ਧਾਰ ਲਿਆ ਕਿ ਉਹਦਾ ਬ੍ਰਹਮਾ ਦਾ ਵਾਸੀ ਰਾਮ ਕੋਲ ਤਾਂ ਉਸਨੇ ਭਗਵਾਨ ਨੇ ਕਿਹਾ ਵੀ ਠੀਕ ਹੈ ਜਿਹੜੀ ਸੀਤਾ ਹੈ ਤਾਂ ਸਾਲ ਭਰ ਰਾਵਣ ਦੇ ਘਰੇ ਰਹੀ ਚਾਹੇ ਛਾਇਆ ਹੀ ਨਹੀਂ ਬਣਾਈ ਗਈ ਜਿਹੜੀ ਅਗਨ ਦੇਵਤਾ ਨੂੰ ਜਿਹੜੀ ਸੀਤਾ ਜਨਕ ਪੁੱਤਰੀ ਸੀ ਤਾਂ ਭਗਵਾਨ ਅਗਨ ਦੇਵਤਾ ਨੂੰ ਸੌਂਪ ਗਏ ਸੀ ਛਾਇਆ ਦੀ ਸੀਤਾ ਬਣਾ ਕੇ ਨਾਲ ਗਏ ਪਰ ਸੀਤਾ ਦਾ ਉਸਦੀ ਸੰਗਿਆ ਪੈਂਦੀ ਹੈ ਤਾਂ ਇਹ ਬਾਤ ਸੁਣ ਕੇ ਤਾਂ ਲਕਸ਼ਮਣ ਨੂੰ ਕਿਹਾ ਕਿ ਆ ਲਕਸ਼ਮਣ ਤੂੰ ਰੱਥ ਜੋੜ ਇਹ ਸੀਤਾ ਨੂੰ ਹਮਾਰਾ ਹੁਕਮ ਹੈ ਬਨਵਾਸ ਨੇ ਲੈ ਜਾ ਤਾਂ ਲਕਸ਼ਮਣ ਨੇ ਕਿਹਾ ਮਹਾਰਾਜ ਇਹ ਅਨੀਤੀ ਹੈ ਕਿਉਂ ਸਤਵੰਤੀ ਹੈ ਇਸ ਦੀ ਪ੍ਰੀਖਿਆ ਹੋ ਚੁੱਕੀ ਹੈ ਅਗਨ ਦੇਵਤਾ ਨੇ ਗਵਾਹ ਦਿੱਤੀ ਹੈ ਬਾਕੀ ਮਹਾਰਾਜ ਜਨਕ ਪੁੱਤਰੀ ਹੈ ਰਿਸ਼ੀਆਂ ਦੀ ਰੱਥ ਦੀ ਬਣੀ ਹੋਈ ਹੈ ਇਹਦੇ 'ਚ ਕਸੂਰ ਕੋਈ ਨਹੀਂ ਹੈ ਇਸ ਵਾਸਤੇ ਦੁਬਾਰਾ ਇਹਨੂੰ ਬਨਵਾਸ ਨਹੀਂ ਹੋਣਾ ਚਾਹੀਦਾ ਤਾਂ ਭਗਵਾਨ ਨੇ ਕਿਹਾ ਕਿ ਬਈ ਨਹੀਂ ਇੱਥੇ ਰੋਣ ਕਰਲਾਉਣ ਦਾ ਟਾਈਮ ਨਹੀਂ ਦਿਲ ਰੋਕ ਕੇ ਕਰੀ ਤੂੰ ਸਬਰ ਭਰਾਤਾ ਇਹ ਰੋਣ ਕਰਲਾਉਣ ਦਾ ਕੋਈ ਗੱਲ ਨਹੀਂ ਇਸ ਰਹੱਸ਼ ਦਾ ਮੈਨੂੰ ਪਤਾ ਗੁਣਾ ਕੇਸ ਤੂੰ ਰਿਹਾ ਸੀ ਬਾਲ ਸਾਲ 12 ਸ਼ੂਰਵੀਰਾਂ ਦੇ ਵਿੱਚ ਸੀ ਬਬਰ ਭਰਾਤਾ ਮੈਨੂੰ ਲੋਕ ਕਹੇ ਠੋਕਰਾ ਮਾਰਦੇ ਨੇ ਮੇਰੇ ਸੀਸ ਦੇ ਕਾਸ ਦੇ ਕਬਰ ਭਰਾਤਾ ਨਕਸ਼ਾ ਜਾਵੀ ਜਨਾਜੀ ਦਾ ਜਦੋਂ ਵੇਖਿਆ ਪੱਟੀ ਜਾਣ ਦੀ ਫਿਰ ਹੈ ਕਬਰ ਭਰਾਤਾ ਮਨ ਹੁਕਮ ਦੇ ਸ਼ੋਰ ਬਨਵਾਸ ਸੀਤਾ ਇਸ ਬਾਤ ਦੀ ਤੁਝੇ ਨਹੀਂ ਖਬਰ ਪਾ ਇਸ ਰਹੱਸ ਨੂੰ ਤਾਂ ਨਹੀਂ ਜਾਣਦਾ ਤੂੰ ਇੱਕ ਜੀਵ ਹੈ ਅਰਪੱਗ ਹੈ ਮੈਂ ਸਰਵੱਗ ਹਾਂ ਸਾਰਿਆਂ ਦੇ ਦਿਲਾਂ ਦੀ ਜਾਣ ਵਾਲਾ ਤੂੰ ਤਾਂ ਹਮਾਰਾ ਜਿਹੜਾ ਹੁਕਮ ਹੈ ਉਸ ਨੂੰ ਸਹੀ ਰੱਖ ਮਹਾਰਾਜ ਮੈਂ ਭੁੱਲ ਗਿਆ ਫਿਰ ਜਾ ਭੁੱਲ ਗਿਆ ਤਾਂ ਤੇਰੀ ਭੁੱਲ ਮਾਫ਼ ਕਰ ਦਿੰਦਾ ਅਤੇ ਰਾਤ ਦੇ ਉੱਤੇ ਸੀਤਾ ਨੂੰ ਬੁਲਾ ਸੀਤਾ ਕੋਲ ਆ ਕੇ ਦੁਬਲੀ ਹੋਈ ਇੱਕ ਤੋਂ ਗਰਭਵਤੀ ਹੈ ਮਾਤਾ ਮੈਨੂੰ ਭਗਵਾਨ ਦਾ ਹੁਕਮ ਹੈ ਤੈਨੂੰ ਕੁਛ ਬਣਦਾ ਸੈਰ ਕਰਾਉਣਾ ਇਸ ਰਾਸਤੇ ਬੈਠ ਤਾਂ ਸੀਤਾ ਭਗਵਾਨ ਦਾ ਬਚਨ ਦਾ ਆਲੰਘਨ ਨਹੀਂ ਕਰਦੀ ਉਸ ਰਾਸਤੇ ਬੈਠ ਜਾਂਦੀ ਹੈ ਅਤੇ ਲਛਮਣ ਸਾਰਥੀ ਹੈ ਘੋੜੇ ਹਲਦਾ ਘੋੜਿਆਂ ਦੇ ਮੂੰਹ ਦੱਖਣ ਨੂੰ ਦੱਖਣ ਵਾਲੇ ਪਾਸੇ ਜਾਣਾ ਠੀਕ ਨਹੀਂ ਹੈ ਬਾਕੀ ਸਾਰੇ ਸਰੋਤੇ ਪ੍ਰੇਮ ਬਹਿ ਕੇ ਜਥੇ ਹੋਰ ਵੀ ਬਹੁਤ ਆਏ ਹੈ ਅਸੀਂ ਕੋਈ ਥੋੜ੍ਹੀ ਜਿਹੀ ਖਿੱਚ ਕੇ ਹੀ ਸਟੋਰੀ ਲਾਵਾਂ ਕਿ ਅਸ਼ਮੇਧ ਯੱਗ ਵੀ ਹੈ ਇਹ ਵੀ ਸਟੋਰੀ ਖਾਸੀ ਹੈ ਕੁਛ ਇੱਕ ਦੋ ਛੰਦ ਅਸੀਂ ਪਹਿਲਾਂ ਵੀ ਛੋਟੇ ਹੋਏ ਵੀ ਜ਼ਿਆਦਾ ਟਾਈਮ ਇਹਨਾਂ 'ਤੇ ਲੱਗ ਜਾਓ ਤਾਂ ਹੁਣ ਸੀਤਾ ਸਤਵੰਤੀ ਭਗਵਾਨ ਦਾ ਹੁਕਮ ਰਾਸਤੇ ਬੈਠੀ ਦੁਬਲੀ ਹੋਈ ਅਤੇ ਲਛਮਣ ਬਨਵਾਸ ਜੀ ਨੂੰ ਜਾ ਰਿਹਾ ਘੋੜੇ ਚੱਲਦੇ ਆ ਲਛਮਣ ਸਾਰਥੀ ਹੈ ਅਤੇ ਨਾਨਾ ਤਰ੍ਹਾਂ ਦੇ ਭਿਆਨਕਰ ਬਲ ਆਉਂਦੇ ਆ ਅਤੇ ਨਾਨਾ ਤਰ੍ਹਾਂ ਦੇ ਬ੍ਰਿਖਸ਼ ਆਉਂਦੇ ਕਿ ਸੀਤਾ ਬਨਵਾਸ ਨੂੰ ਜਾ ਰਹੀ ਹੈ ਦੇਖਾਂ ਭਲਾ ਕੈਸੇ ਜਨਕ ਸੁਤਾਰਾ ਤਾਂ ਦੇਖ ਗਏ ਹੋਈ ਬੜੀ ਉਦਾਸ ਗੌਰ ਨਿਰਾਸੀ ਦੇਖਦੇ ਲਛਮਣ ਬੜੇ ਨਰਾਸ ਕਰ ਤਕਲੀਫਸਾਂ ਦੀ ਖਰੜ ਖਰੜ ਤੇਰਾ ਹੋਈ ਪਈਆਂ ਦੀ ਖਰੜ ਖਰੜ ਤੇਰਾ ਹੋਈ ਪਈਆਂ ਦੀ ਅਸਮ ਦਲਕਨ ਤੰਗੀਆਂ ਉਹ ਜਾਂਦਾ ਆਸਮਾਨ ਨੂੰ ਸ਼ਗਾਟ ਪੰਨੀਆਂ ਜਾਂਦਾ ਆਸਮਾਨ ਨੂੰ ਸ਼ਗਾਟ ਪੰਨੀਆਂ ਮਰ ਦੇਖ ਰੋਂਦੀ ਹੈ ਮਹੀ ਕਟਲੀ ਦੁਬਾਰਾ ਫਿਰ ਦੁੱਖਾਂ ਦੀ ਵਹੀ ਤਾਲ ਨੂੰ ਚਲਾ ਕੇ ਫਿਰ ਬੈਗ ਛੰਦੀਆਂ ਉਹ ਜਾਂਦਾ ਆਸਮਾਨ ਨੂੰ ਸ਼ਗਾਟ ਪੰਨੀਆਂ
ਜਾਂਦਾ ਰਾਤ ਬਾਲ ਨੂੰ ਸ਼ਗਾਦ ਬੰਨੀ ਹੈ ਉਹ ਕਿਵੇਂ ਫਿਰ ਕਰੂਗੀ ਉਹਨਾਂ ਦੀ ਰੋਕ ਕਿਵੇਂ ਫਿਰ ਕਰੂਗੀ ਉਹਨਾਂ ਦੀ ਰੋਕ ਬਨ ਵਿੱਚ ਫਿਰਦੇ ਦੁਸ਼ਿਤ ਲੋਕ ਸਾਥੀਆਂ ਦੇ ਵਿੱਚ ਮੰਨੀ ਬਾਰ ਮੰਨੀ ਹੈ ਸਾਥੀਆਂ ਦੇ ਵਿੱਚ ਮੰਨੀ ਬਾਰ ਮੰਨੀ ਹੈ ਉਹ ਜਾਂਦਾ ਰਾਤ ਬਾਲ ਨੂੰ ਸ਼ਗਾਦ ਬੰਨੀ ਹੈ ਜਾਂਦਾ ਰਾਤ ਬਾਲ ਨੂੰ ਸ਼ਗਾਦ ਬੰਨੀ ਹੈ ਚਾਰ ਹੀ ਸ਼ਪੇਰ ਸਿਰ ਦਾ ਇਸ਼ਾ ਗਈ ਦੇਖ ਕੇ ਜਨਕ ਸੁਤਾ ਕਮਲਾ ਗਈ ਦੇਖ ਕੇ ਜਨਕ ਸੁਤਾ ਕਮਲਾ ਗਈ ਘੋੜਿਆਂ ਦੇ ਮੁੱਖ ਵੀ ਦੇਖਣ ਬੰਨੀ ਹੈ ਉਹ ਜਾਂਦਾ ਰਾਤ ਬਾਲ ਨੂੰ ਸ਼ਗਾਦ ਬੰਨੀ ਹੈ ਜਾਂਦਾ ਰਾਤ ਬਾਲ ਨੂੰ ਸ਼ਗਾਦ ਬੰਨੀ ਹੈ ਰਾਮ ਦੀ ਬਹੁਤ ਮੇਦ ਨਹੀਂ ਹੈ ਬਿਖੜੀ ਸਤਿ ਜਾਂਦੀ ਹੈ ਪਤੀ ਤੋਂ ਨਿਖੜੀ ਫਿਰ ਦਿਲ ਨੂੰ ਦੁੱਖਾਂ ਦੀ ਸੰਨੀ ਹੈ ਪੈਗੀ ਫਿਰ ਦਿਲ ਨੂੰ ਦੁੱਖਾਂ ਦੀ ਸੰਨੀ ਹੈ ਉਹ ਜਾਂਦਾ ਰਾਤ ਬਾਲ ਨੂੰ ਸ਼ਗਾਦ ਬੰਨੀ ਹੈ ਜਾਂਦਾ ਰਾਤ ਬਾਲ ਨੂੰ ਸ਼ਗਾਦ ਬੰਨੀ ਹੈ ਕਿਸੇ ਜਗ੍ਹਾ ਜਾਤ ਕੰਕਰੀ ਪੱਥਰ ਦੀ ਮੋਟੀ ਮੋਟੀ ਆਉਂਦੀ ਕੰਕਰੀ ਪੱਥਰ ਦੀ ਮੋਟੀ ਮੋਟੀ ਆਉਂਦੀ ਕੰਕਰੀ ਪੱਥਰ ਦੀ ਜਰਦ ਜਰਦ ਪਈ ਜਾਂਦੇ ਬੰਨੀ ਹੈ ਉਹ ਜਾਂਦਾ ਰਾਤ ਬਾਲ ਨੂੰ ਸ਼ਗਾਦ ਬੰਨੀ ਹੈ ਜਾਂਦਾ ਰਾਤ ਬਾਲ ਨੂੰ ਸ਼ਗਾਦ ਬੰਨੀ ਹੈ ਚਾਰ ਹੀ ਸ਼ਪੇਰੇ ਦਿਸਦੀ ਉਜਾੜ ਕਿਤੇ ਉੱਚੇ ਉੱਚੇ ਆਉਂਦੇ ਪਹਾੜ ਕਿਸ ਕਿਸ ਜਗ੍ਹਾ ਤੇ ਬਹੁਤ ਬੰਨੀ ਹੈ ਉਹ ਜਾਂਦਾ ਰਾਤ ਬਾਲ ਨੂੰ ਸ਼ਗਾਦ ਬੰਨੀ ਹੈ ਜਾਂਦਾ ਰਾਤ ਬਾਲ ਨੂੰ ਸ਼ਗਾਦ ਬੰਨੀ ਹੈ ਹੋਇਆ ਖਿਆਲ ਸਵਾਮੀ ਨੂੰ ਦੁਹਾਗ ਦੇਣ ਦਾ ਕਾਰਨ ਬਣੂਗਾ ਤੇਰੇ ਤਿਆਗ ਦੇਣ ਦਾ ਬਾਲ ਸਿੰਘ ਗੁਦਵਾਈ ਕੰਨੀ ਹੈ ਉਹ ਜਾਂਦਾ ਰਾਤ ਬਾਲ ਨੂੰ ਸ਼ਗਾਦ ਬੰਨੀ ਹੈ ਜਾਂਦਾ ਰਾਤ ਬਾਲ ਨੂੰ ਸ਼ਗਾਦ ਬੰਨੀ ਹੈ ਜਾਂਦਾ ਰਾਤ ਬਾਲ ਨੂੰ ਸ਼ਗਾਦ ਬੰਨੀ ਡੋਲਦਾ ਅੰਬਰ ਦੇਖ ਰੋਂਦੀ ਹੈ ਮਹੀ ਮਹੀ ਮਾਨੋ ਪ੍ਰਿਥਵੀ ਡੋਲਦਾ ਅੰਬਰ ਦੇਖ ਰੋਂਦੀ ਹੈ ਮਹੀ ਕੱਢ ਲਈ ਦੁਬਾਰਾ ਫਿਰ ਦੁੱਖਾਂ ਦੀ ਵਹੀ ਉਹ ਹਿਸਾਬ ਕਿਤਾਬ ਵਾਲੇ ਨੇ ਫਿਰ ਵਹੀ ਕੱਢ ਲਈ ਵੀ ਕੁਛ ਰਹਿ ਗਿਆ ਚਾਲ ਨੂੰ ਚਲਾ ਕੇ ਫਿਰ ਬਹਿ ਗਿਆ ਸ਼ਨੀ ਹੈ ਸ਼ਨੀ ਜਿਹੜਾ ਗ੍ਰਹਿ ਹੈ ਉਹਦੀ ਚਾਲ ਹੈ ਭਗਵਾਨ ਦੇ ਉੱਤੇ ਉਹ ਰਾਵਣ ਦੇ ਉੱਤੇ ਗ੍ਰਹਿ ਵਰਤ ਗਿਆ ਰਾਵਣ ਨੇ ਪੁੱਠਾ ਕਰਕੇ ਸ਼ਨੀ ਲਮਕਾ ਤਾ ਵੀ ਤੂੰ ਮੇਰੇ 'ਤੇ ਕੈਸੀ ਦਸ਼ਾ ਲਿਆ ਸਕਦਾ ਹੈ ਐਸਾ ਬਲੀ ਹੋਇਆ ਰਾਵਣ ਨੇ ਕਿ ਉਹ ਸ਼ਨੀ ਗ੍ਰਹਿ ਫੜ ਗਿਆ ਸੂਰਜ ਪੁੱਤਰ ਫੜ ਕੇ ਅਤੇ ਪੁੱਠਾ ਕਰਕੇ ਲਮਕਾ ਤਾ ਫਿਰ ਵੀ ਵਰਤ ਗਿਆ ਕਿਵੇਂ ਵਰਤ ਗਿਆ ਜਿਹੜੀ ਸਵਰਨ ਦੀ ਲੰਕਾ ਸੀ ਸਵਾਹ ਕਰਤੀ ਅਤੇ ਬੱਚਾ ਬੱਚੀ ਮਰਾ ਤਾ ਚਾਲ ਨੂੰ ਚਲਾ ਕੇ ਫਿਰ ਬਹਿ ਗਿਆ ਸ਼ਨੀ ਹੈ ਜਾਂਦਾ ਰਾਤ ਬੰਨ ਨੂੰ ਸ਼ਿਕਾਰ ਬੰਨੀ ਹੈ ਚਾਰ ਹੀ ਸ਼ਪੇਰੇ ਜਰਦਾਈ ਛਾ ਗਈ ਦੇਖ ਕੇ ਜਨਕ ਸੁਧਾ ਕਮਲਾ ਗਈ ਚਾਰ ਹੀ ਸ਼ਪੇਰੇ ਜਰਦੀ ਮਨੋ ਪੀਏ ਤਾਂ ਹੀ ਨਜ਼ਰ ਆਈ ਵਸਾਗਨ ਹੈ ਇਹ ਤਾਂ ਕੋਈ ਸੈਰ ਤਾਂ ਨਹੀਂ ਇਹ ਤਾਂ ਬਨਾਰਸ ਹੀ ਨਹੀਂ ਸਿੱਧਾ ਉਗਾਰਾ ਆਮ ਦੀ ਬਹੁਤ ਮੇਦ ਨਹੀਂ ਹੈ ਬਿਖੜੀ ਸਤਵੰਤੀ ਜਾਂਦੀ ਹੈ ਪਤੀ ਤੋਂ ਨਿਖੜੀ ਪੈ ਗਈ ਫਿਰ ਦਿਲ ਨੂੰ ਦੁੱਖਾਂ ਦੀ ਸੰਨੀ ਦੁੱਖਾਂ ਦੀ ਸੰਨੀ ਨੇ ਦਿਲ ਫੜ ਲਿਆ ਵੀ ਇਹ ਤਾਂ ਕੋਈ ਕਾਰਨ ਹੋਰ ਬਣ ਗਿਆ ਕਿਸੇ ਕਿਸੇ ਜਗ੍ਹਾ ਜਾਤ ਭੈਂਕਰੀ ਪੱਥਰ ਦੀ ਮੋਟੀ ਮੋਟੀ ਆਉਂਦੀ ਭੈਂਕਰੀ ਪੱਥਰ ਦੀ ਜਲ ਜਲ ਪਈਏ ਜਾਂਦੇ ਭੰਨੀ ਹੈ ਜਾਂਦਾ ਰੱਥ ਬਣ ਨੂੰ ਸ਼ਿਕਾਰ ਬੰਨੀ ਹੈ ਚਾਰ ਹੀ ਸਵੇਰੇ ਦਿਸਦੀ ਉਜਾੜ ਹੈ ਕਿਤੇ ਉੱਚੇ ਉੱਚੇ ਆਮ ਦੇ ਪਹਾੜ ਹੈ ਕਿਸੇ ਕਿਸੇ ਜਗ੍ਹਾ 'ਤੇ ਬਹੁਤ ਬੰਨੀ ਦੱਬ ਸਖਤ ਆਉਂਦਾ ਅੱਗੇ ਦੇ ਮੋਟੇ ਮੋਟੇ ਪੱਥਰ ਆਉਂਦੇ ਹੈ ਹੋਇਆ ਖਿਆਲ ਸਵਾਮੀ ਨੂੰ ਦੁਹਾਗ ਦੇਣ ਦਾ ਕਾਰਨ ਬਣੂਗਾ ਤੇਰੇ ਤਿਆਗ ਦੇਣ ਦਾ ਮਨ ਨੇ ਪ੍ਰਪੱਕ ਸਮਝ ਲਿਆ ਵੀ ਤਾਂ ਤੈਨੂੰ ਤਿਆਗ ਕਰ ਤੇਰੇ ਆਉ ਭਗਵਾਨ ਨੇ ਕੰਨੀ ਕਤਰਾ ਲਈ ਮੈਂ ਤਾਂ ਵੈਸੇ ਸੀ ਜੈਸੇ ਛਾਇਆ ਨਹੀਂ ਨਾ ਬੰਦੇ ਨੂੰ ਛੋੜਦੀ ਜਿਸੇ ਪਾਸੇ ਚਲੇ ਜਾਈਏ ਉਸੇ ਪਾਸੇ ਛਾਇਆ ਚਲੀ ਜਾਂਦੀ ਜੈਸੇ ਚੰਦ ਨੂੰ ਚੰਦ ਵੀ ਨਹੀਂ ਛੋੜਦੀ ਪ੍ਰਕਾਸ਼ ਹੈ ਜਿਹੜਾ ਪਰ ਇਹ ਮੇਰੇ ਨਾਲੋਂ ਕੋਈ ਭਗਵਾਨ ਦਾ ਫਰਕ ਪੈ ਗਿਆ ਮੇਰਾ ਕੋਈ ਸਮਾਂ ਮਾੜਾ ਜਾਗਦਾ ਮੈਨੂੰ ਤਾਂ ਬਰਵਾਸ ਹੋ ਗਿਆ ਗਹਿ ਪਰ ਯਹਾਂ ਬਨਾਸ ਦੀ ਰੱਤ ਤੋਂ ਲਿਆ ਕਲਿਆਰ ਚੰਨੀ ਹੱਥ ਲਗਾ ਕਰ ਮਾਤਾ ਲਈ ਉਤਾਰ ਲਕਸ਼ਮਣ ਨੇ ਹੁਕਮ ਵੀ ਇਹ ਸੀ ਕਿ ਉੱਥੇ ਐਸਾ ਨਾ ਉਹ ਪੂਰੇ ਛੱਡ ਕੇ ਮੁੜਿਆ ਨਹੀਂ ਤੂੰ ਮਗਰੋਂ ਨੇ ਸੀਤਾ ਪਹਿਲਾਂ ਆ ਜਾਣਾ ਜਿੱਥੇ ਹੱਥ ਮਾਰਿਆ ਨਾ ਜਿੱਥੇ ਉੱਥੇ ਛੱਡੀ ਤਾਂ ਗਹਿ ਪਰ ਯਹਾਂ ਬਨਾਸ ਦੀ ਜਿੱਥੇ ਹੱਥ ਮਾਰਿਆ ਨਾ ਇਸਦਾ ਬ੍ਰਿਕਸ਼ ਬੜੇ ਖੁੱਲ੍ਹੇ ਹੈ ਉੱਥੇ ਲਕਸ਼ਮਣ ਨੇ ਰੱਥ ਕਲਿਆਰ ਲਿਆ ਚਰਨੀ ਹੱਥ ਲਗਾ ਕੇ ਮਾਤਾ ਲਈ ਉਤਾਰ ਚਰਨੀ ਹੱਥ ਲਗਾ ਕੇ ਮਾਤਾ ਉਤਾਰੀ ਫਿਰ ਕੀ ਕਿਹਾ
हर चरण डिगाए गश खाके मैनू पुछ लै गोद बहाके हर चरण डिगा गश खाके मैनू पुछ लै गोद बहाके इधर हमारी माता उस पासी है बड़े पाता मैं दरिया गया सन्या के मैनू पुछ ले गोद बहाके माता उधर तो बड़े भरा है इधर तो बड़े भरा दी स्त्री हमारे माता के समान है मैंने भगवान का हमको बालक छड़ा है तू माता सतवंती है तेन छोड़ना ठीक नहीं है मैनू ऐसी बता कोई जुगती तेरे चरणाच हो जाए मुक्ति माता तुम्हारे पास कोई ऐसी जुगती है कि तुम्हारी वो जुगती ना मैं तुम्हारे चरणा शरीर छड़ जावा नाले भगवान में सच्चा रह जावा नाले तेरे तेनों सच्चा भी वो शरीर छड़ गया मैंने मुड़ के बन च छड़ के मुड़िया नहीं भगवान समझ ले भी मैं आख्या सी मुड़े आता उसे मर गया हाँ माता मैनू ऐसी जुगती बता लक्ष्मण बड़ा हितकारी ऐसा का भरा ही नहीं होना भगवान अगे वे बैन के अगर भरा देते बैन पा लगा त्रिलोकी नाथ ऐसा भरा था फिर मनुष्य लीला करने वास्ते आए हो वो सीता वेला रहा कि जिड़ी माता की दृष्टि है माता के जो जड़े उसे पर्वत के उ गई सीता बन गई सुग्रीव बैठा सी और महावीर जी बैठे से भी ये है, मेरे मालक या मेरा देवराऊ विखा देने का जो मित्रता ही सुग्रीव ना हुई उन्हें भगवान ने दस भी सीता आदि स्त्री भाव दे फिर तो महाराज एक स्त्री के गहने हैं हमारे साथ इन्होंने पछाण करो तो लक्ष्मण कहा कि महा लक्ष्मण तू भला सीता के गहने सियाण वाला महा मैं पुत्र का गहने नहीं सियाण सकता माता के गहने पुत्र कैसे सियाण सकता है मैं तो पैरों को तहाँ सीता वेखी नहीं कही जी एडा सुरवादी कोई पैरों का गहना तो मारा मैं देख सकता है मैं चरनी हथ लगाने चरण देखिया माता दे मैं सीता की दृष्टि नहीं करी भी कही जी तो माता वेखन का क्या हक है ऐसा सुरवादी वनवास के सीता उतार भगवान के हुक्म माता मैं तेन आपका रक्त पीड़ के पलाऊ चलो मैं भगवान नहीं ठीठा पै जाना मैं तुम्हारे साथ रहूँ मैं तेरी सेवा करूँ सीता कहती नहीं जिस तरह तू आया उस तरह रह तू आपके भरा का हुक्म मनने वास्ते आया मैं वनवासी में उतारने वास्ते आया फिर वो ही हुक्म समझ तेरा भी वो वड्डा है तो मेरा भी वो वड्डा है बाकी फिर मैं तिना चर तेन रखू ये तो बनास ही है फिर आके तेन ले जू तो उन्हें खबर किसी हिसाब किताब ना ही मैं बनवास दिता बनवास का योग्यता कोई है नहीं बाकी उस दिन गलों वो आप ही जानता है लक्ष्मण फिर मैं अकेली नहीं रहना पौ बाकी मैं हथ करके ऐ दस दे भी तू इस पास चली जा मैं उस पास चली जानी है तू आपके रास्ते को बासा संभाल ते मुड़ जा इत्थे रह के करेगा दर्श मेरा की पति की त्यागी जिहड़ी इसी आपके पति ने त्यागी करो पुत्र दम एक दर्द हमको बड़ा त्याग दी नर दोषा ओ बेटा तीर दिल नू करा के मुड़ जा कानू नैन भर दे तू ता ड्यूटी आव दी पगा के मुड़ जा क्यों रुदन कर दे इस गल विच है कसूर तेरा की औकात तो तू बागिया इत्थे रह के करेगा दर्श मेरा की पति दी त्यागिया ओ दस दे तू फिर किधर नू जावा मैं इशारा दे के हथ दा
ਬਾਲ ਵਿੱਚ ਆਪ ਤੇ ਖਲੀਫਾ ਪਾਵਾਂ ਮੈਂ ਸਮਾਜ ਸਾਮ ਰੱਖਦਾ ਚੰਦਰਾ ਸਦਾਉਣਾ ਮੋਦ ਪਾਉਣਾ ਫਿਰ ਕੀ ਬਲਜ ਲਾਗੀਆ ਇੱਥੇ ਰਹਿ ਕੇ ਕਰੇ ਦਾਦਾ ਰਿਸ ਮੇਰਾ ਕੀ ਪਤੀ ਦੀ ਤਿਆਗੀਆ ਇੱਥੇ ਮੇਰੀ ਸੇਵਾ ਜੇ ਕਰਨ ਬਹਿ ਸੇਵਾ ਜੇ ਕਰਨ ਬਹਿ ਜੇਗਾ ਜਵਾਨੋ ਜਾਵੇ ਹਰ ਲੈ ਪ੍ਰਾਤਾ ਦੇ ਬਚਨ ਉੱਤੋਂ ਝੂਠਾ ਪੈ ਜਾਏਗਾ ਇਹ ਖਿਆਲ ਕਰ ਲੈ ਦੇਖ ਲਾ ਜੰਗਲ ਵਿੱਚ ਮੇਰਾ ਡੇਰਾ ਕਿਵੇਂ ਇਹੋ ਜੀ ਨਪਾਗੀਆਂ ਇੱਥੇ ਰਹਿ ਕੇ ਕਰੇ ਗਾਦਾ ਵਿੱਚ ਮੇਰਾ ਕੀ ਉਹ ਪਤੀ ਦੀ ਤਿਆਗੀਆਂ ਮਿਲੂਗਾ ਨਤੀਜਾ ਉਹਨੂੰ ਇਸ ਗੱਲ ਦਾ ਇਹ ਸਾਬੀ ਬਾਤ ਹੈ ਐਸਾ ਮਹਾਂ ਪਾਪੇ ਕਦੇ ਨੀ ਟਲਦਾ ਭਵੇਂ ਜਗਤ ਦਾਤ ਹੈ ਉਹ ਛੱਡਣਾ ਛਡਾਉਣਾ ਮੋਲ ਪਾਉਣਾ ਫਿਰ ਕੀ ਫਰਜ ਲਾਗੀਆ ਇੱਥੇ ਰਹਿ ਕੇ ਕਰੇ ਗਾਦਾ ਰਿਸ ਮੇਰਾ ਕੀ ਉਹ ਪਤੀ ਦੀ ਤਿਆਗੀਆ ਕਿੰਨਾ ਚਿਰ ਲਊਗੀ ਸਹਾਰਾ ਤੇਰਾ ਮੈਂ ਕੱਲੀ ਨੂੰ ਪਊ ਫਿਰਨਾ ਕੁਟੀਆ ਬਣਾ ਲੂ ਬਨ ਚ ਬਥੇਰਾ ਮੈਂ ਤੇ ਨਵਾਉ ਸਿਰਨਾ ਉਹ ਚੱਲ ਪਾਂਦਾ ਨੂੰ ਦੇਖਣਾ ਅੰਧੇਰਾ ਕੀ ਟੁੱਟੂਗਾ ਸਾਗ ਸਾਗੀਆ ਇੱਥੇ ਰਹਿ ਕੇ ਕਰੇਗਾ ਦਰਸ਼ ਮੇਰਾ ਕੀ ਉਹ ਪਤੀ ਦੀ ਤਿਆਗੀਆ ਮੇਰਾ ਬੇਟਾ ਤੂੰ ਸਾਨੂੰ ਆਸ਼ੀਰਵਾਦ ਹੈ ਤੂੰ ਜਾਂ ਪਛਾਣ ਆਸੇ ਪਾਸੇ ਦੁੱਖਾਂ ਦੇ ਵਜਣ ਨਾਦ ਹੈ ਮੈਂ ਤੁਰ ਜਾਏ ਗਾਨੋਂ ਜਵਾਨ ਸਿੰਘ ਉਸ ਦਾ ਵਸੇਰਾ ਕੀ ਜਵਾਨ ਚ ਵਰਾਗੀ ਦਾ ਜਵਾਨ ਚ ਵਰਾਗੀ ਦਾ ਇੱਥੇ ਰਹਿ ਕੇ ਕਰੇਗਾ ਦਰਸ਼ ਮੇਰਾ ਕੀ ਉਹ ਪਤੀ ਦੀ ਤਿਆਗੀ ਦਾ ਕਿਆ ਹਮਾਰਾ ਦਰਸ਼ਨ ਕਰੇਗਾ ਕਿਆ ਹਮਾਰੀ ਸੇਵਾ ਕਰੇਗਾ ਦੱਸ ਦੇ ਤੂੰ ਫਿਰ ਕਿੱਧਰ ਨੂੰ ਜਾਣਾ ਮੈਂ ਇਸ਼ਾਰਾ ਦੇ ਕੇ ਹੱਥ ਦਾ ਬਣ ਵਿੱਚ ਆਪੇ ਤਕਲੀਫਾਂ ਪਾਵਾਂ ਮੈਂ ਸਮਾਜ ਸਾਂਭ ਰੱਖਦਾ ਛੱਡਣਾ ਛਡਾਉਣਾ ਮੁੜ ਪਾਉਣਾ ਫੇਰਾ ਕੀ ਇਹ ਫਰਜ਼ ਲਾਗੀ ਦਾ ਇੱਥੇ ਰਹਿ ਕੇ ਕਰੇਗਾ ਦਰਸ਼ ਮੇਰਾ ਕੀ ਪਤੀ ਦੀ ਤਿਆਗੀ ਦਾ ਕਿੰਨਾ ਚਿਰ ਲਊਂਗੀ ਸਹਾਰਾ ਤੇਰਾ ਮੈਂ ਇਕੱਲੀ ਨੂੰ ਪਊ ਫਿਰਦਾ ਕਿੰਨਾ ਚਿਰ ਮੈਂ ਤੁਹਾਡਾ ਸਹਾਰਾ ਲਊਂਗੀ ਕੁਟੀਆ ਬਣਾ ਬਣਾ ਲੂ ਬਣ ਚ ਬਥੇਰਾ ਮੈਂ ਤੇ ਨਵਾਉਂ ਸਿਰ ਨੂੰ ਚੱਲ ਬਾਗਾਂ ਨੂੰ ਦੇਖਣਾ ਅੰਧੇਰਾ ਕੀ ਟੁੱਟੂਗਾ ਸੱਗ ਸਾਗੀ ਦਾ ਇੱਥੇ ਰਹਿ ਕੇ ਕਰੇਗਾ ਦਰਸ਼ ਮੇਰਾ ਕੀ ਪਤੀ ਦੀ ਤਿਆਗੀ ਦਾ ਇੱਕ ਵਾਰੀ ਬਾਅਦ ਜਾ ਕੇ ਲਕਸ਼ਮਣ ਆਪਦੇ ਭਰਾ ਨੂੰ ਕਹਿ ਦੇ ਮਿਲੂਗਾ ਨਤੀਜਾ ਉਹਨੂੰ ਇਸ ਗੱਲ ਦਾ ਇਹ ਅਸਾਬੀ ਬਾਤ ਹੈ ਐਸਾ ਮਹਾਂ ਪਾਪ ਇਹ ਕਦੇ ਨਹੀਂ ਟਲਦਾ ਭਾਵੇਂ ਜਗਤ ਤਾਤ ਹੈ ਤਾਤ ਮਾਨੇ ਪਿਤਾ ਤਾਤ ਭਰਾ ਨੂੰ ਵੀ ਕਹਿੰਦੇ ਤਾਤ ਪੁੱਤਰ ਨੂੰ ਵੀ ਕਹਿੰਦੇ ਤਾਤ ਦੋਸਤ ਨੂੰ ਵੀ ਕਹਿੰਦੇ ਚਾਰ ਥਾਈ ਤਾਤ ਬੋਲਿਆ ਜਾਂਦਾ ਪਰ ਉਹ ਜਗਤ ਕਾ ਤਾਤ ਪਿਤਾ ਜੀ ਨੂੰ ਜਾ ਕੇ ਕਹਿੰਦੇ ਕਿ ਇੱਕ ਸਤਵੰਤੀ ਦੀ ਕੂਕ ਹੈ ਵੇਗਨਾ ਹੀ ਤਿਆਗੀ ਗਈ ਚਲੋ ਕੁਛ ਦੀ ਸੇਵਾ ਕਰਨ ਦਾ ਤਾਂ ਇਸਤਰੀ ਦਾ ਹੱਕ ਹੈ ਉਹਦਾ ਵਚਨ ਉਲੰਘਣ ਕਰਦਾ ਨਹੀਂ ਹੱਕ ਹੈ ਪਰ ਜੇ ਪੁਰਸ਼ ਕੋਈ ਉਸ ਇਤਿਹਾਸ ਪਾਵੇ ਜਾਂ ਦੁਖੀ ਕਰੇ ਤਾਂ ਫਿਰ ਤਾਂ ਨੀਤੀ ਨਹੀਂ ਹੈ ਫਿਰ ਤਾਂ ਉਸਨੂੰ ਹੀ ਸ਼ਰਾਪ ਲੱਗ ਸਕਦਾ ਇਹ ਨਹੀਂ ਹੈ ਵੀ ਇਸਤਰੀ ਪੁਰਸ਼ ਦੀ ਸੇਵਾ ਕਰੀ ਜਾਵੇ ਅਤੇ ਜੇ ਉਹ ਪੱਧਰ ਕਰਦਾ ਉਸਨੂੰ ਲੱਗਦਾ ਅਮੀਕ ਸੀ ਉਹਨੂੰ ਦਰਵਾਸ਼ਾ ਨੇ ਧੱਕਾ ਕਰਿਆ ਵਰਤ ਰਖਾ ਕੇ ਉਹਦਾ ਅੰਦਰ ਕੋਈ ਚਲਿਆ ਗਿਆ ਉੱਥੇ ਜਾ ਕੇ ਆਇਆ ਇਹਨਾਂ ਦੂਸਰਾ ਦਿਨ ਉਹਦਾ ਰਿਸ਼ੀਆਂ ਲੋਕਾਂ ਨੇ ਕਿਹਾ ਕਿ ਰਾਜਨ ਤੂੰ ਆਪਦਾ ਵਾਰਤਾ ਪਾਰ ਲਾ ਕਹਿੰਦਾ ਜੀ ਮੇਰਾ ਗੁਰੂ ਮੈਂ ਇੱਥੋਂ ਵਰਤ ਰਖਾ ਲਿਆ ਜਦ ਤੱਕ ਉਹ ਆਉਂਦਾ ਨਹੀਂ ਮੈਂ ਕੈਸੇ ਇਹਨੂੰ ਆ ਸਕਦਾ ਅਪਾਰ ਸਕਦਾ ਉਹ ਕਹਿੰਦੇ ਤੇਰਾ ਗੁਰੂ ਖਬਰਾ ਕਰਨਾ ਆਵੇ ਚੱਲ ਤੂੰ ਪਾਣੀ ਦੀ ਘੁੱਟ ਪੀ ਲਾ ਬੋਲੀਆਂ ਦੇ ਆਏ ਤੋਂ ਕਰ ਲਈ ਰਿਸ਼ੀਆਂ ਦੇ ਕਹੇ ਤੋਂ ਅਮਰੀਕ ਨੇ ਪਾਣੀ ਦੀ ਘੁੱਟ ਪੀ ਲਈ ਦਰਵਾਸ਼ਾ ਤੀਸਰੇ ਦਿਨ ਆਇਆ ਕਿਉਂ ਵੀ ਵਰਤ ਮਾੜਾ ਵਰਤ ਤੁਸੀਂ ਤਾਂ ਚਲੇ ਗਏ ਐਤਨਾ ਵੀ ਮੈਂ ਭੋਜਨ ਦਾ ਨਹੀਂ ਛਕਿਆ ਮੈਨੂੰ ਰਿਸ਼ੀਆਂ ਨੇ ਕਹਿ ਤਾ ਕਿ ਮੈਂ ਜਲ ਦਾ ਕਿਉਂ ਕਰ ਪੀਤਾ ਉਹ ਆਦਾ ਮੈਂ ਤੇਰਾ ਵਰਤ ਰਖਾਇਆ ਮੈਂ ਤੁਹਾਡਾ ਗੁਰੂ ਸੀ ਮੇਰੇ ਬਿਨਾਂ ਹੀ ਤੂੰ ਵਰਤ ਪਾਰਤਾ ਜਦ ਅੰਕਰੋਧ ਨਾਲ ਦਰਵਾਸੇ ਨੇ ਪ੍ਰਿਥਵੀ 'ਤੇ ਫੈਂਕੀਆਂ ਉਹਦੇ 'ਚੋਂ ਕਿਰਪਿਆ ਰਾਸ਼ਨੀ ਪੈਦਾ ਕਰਕੇ ਅਮਰੀਕ ਬਣੀ ਛੱਡੀ ਜਦੋਂ ਛੱਡੀ ਭਗਵਾਨ ਨੇ ਆਖਿਆ ਵੀ ਹੈ ਤਾਂ ਗੁਰੂ ਇਹਦਾ ਪਰ ਅਮਰੀਕ ਹੀ ਕਰਦਾ ਕਸੂਰ ਇਹਦਾ ਇਹ ਬਾਦਸ਼ਾਹ ਦਾ ਅਮਰੀਕ ਦਾ ਕੋਈ ਕਸੂਰ ਨਹੀਂ ਭਗਵਾਨ ਨੇ ਫਿਰ ਸਦਰਸ਼ਨ ਚੱਕਰ ਸ਼ਰਤਾਂ ਨਾਲ ਦਰਵਾਸੇ ਨੇ ਤਿੰਨਾਂ ਲੋਕਾਂ ਦੇ ਵਿੱਚ ਫਿਰਿਆ ਸ਼ੰਕਰ ਕੋਲੇ ਗਿਆ ਬਰਮਾ ਕੋਲੇ ਗਿਆ ਵਿਸ਼ਨੂੰ ਕੋਲ ਮਾਰਾ ਤੁਹਾਨੂੰ ਤੁਹਾਡਾ ਜਿਹੜਾ ਚੱਕਰ ਹੈ ਮੈਨੂੰ ਵੱਧਦਾ ਉਹਦੇ ਵੀ ਇਹ ਕਿਸੇ ਤੋਂ ਨਹੀਂ ਹਟਦਾ ਇਹਨੂੰ ਹਟਾ ਸਕਦਾ ਤਾਂ ਅਮਰੀਕ ਹਟਾ ਸਕਦਾ ਉਹਦੇ ਪਾਸ ਜਾ ਫਿਰ ਅਮਰੀਕ ਕੋਲੇ ਪਾਉਂਦਾ
ਰਾਜ ਨੂੰ ਮੇਰੀ ਗਲਤੀ ਪੈਰਾਂ ਤੇ ਡਿੱਗ ਗਿਆ, ਮੈਨੂੰ ਚੱਕਰ ਪਵਾਲਾ ਮਹਾਰਾਜ ਦੇਖੀ ਪੈਰੀ ਅੱਖਾਂ ਦਾ, ਤੂੰ ਹਮਾਰਾ ਗੁਰੂ ਹੈ ਬਈ, ਮੇਰੇ ਗੁਰੂ ਨੂੰ ਕਿਉਂ ਦੁਖੀ ਕਰਦਾ, ਇਸ ਦਾ ਖੜਾ ਛੋੜ ਦੇ ਤਾਂ ਫਿਰ ਚੱਕਰ ਹਟਿਆ। ਜਾਣੀ ਧੱਕਾ ਵੀ ਗੁਰੂ ਚੇਲਿਆਂ ਧੱਕਾ ਕਰਦਾ, ਇਹ ਨਿਆਂ ਨਹੀਂ ਹੈ। ਬਾਕੀ ਇਸਤਰੀ ਹੈ ਕੋਈ, ਉਸ ਨਾਲ ਪੁਰਸ਼ ਦੀ ਸੇਵਾ ਕਰਨ ਲੱਗ ਕਰ ਤਾਂ ਫਿਰ ਉਸ ਦੇ ਨਾਲ ਅਭਦਰ ਪਾਉਂਦਾ ਉਹਨੂੰ, ਉਸਦੇ ਵਾਸਤੇ ਠੀਕ ਨਹੀਂ। ਹਾਂ ਇਹ ਮੇਰੀ ਬਾਤ ਆ ਕੇ ਕਹਿੰਦੀ ਸੀਤਾ, ਕਹਿੰਦੇ ਮਿਲੂਗਾ ਨਤੀਜਾ ਉਹਨੂੰ ਇਸ ਗੱਲ ਦਾ। ਇਹ ਸਾਫੀ ਬਾਤ ਹੈ, ਐਸਾ ਮਹਾਂਪਾਪ ਇਹ ਕਦੇ ਨਹੀਂ ਟਲਦਾ, ਭਾਵੇਂ ਜਗਤ ਤਾਤ ਹੈ। ਛੱਡਣਾ ਛਡਾਉਣਾ ਮੁੜਕਾਉਣਾ ਖੇੜਾ ਕੀ ਫਰਜ ਲਾਗੀ ਦਾ, ਇੱਥੇ ਰਹਿ ਕੇ ਕਰੇਗਾ ਦਰਸ਼ ਮੇਰਾ ਕੀ ਪਤੀ ਦੀ ਤਿਆਗੀ ਦਾ। ਮਾਤਾ ਮੈਂ ਜਾ ਨਹੀਂ ਸਕਦਾ, ਬੇਟਾ ਤੈਨੂੰ ਜਾਣਾ ਪਾ, ਆਪਣੇ ਭਰਾ ਨੂੰ ਕੈਸੇ ਮੰਨਦਾ, ਮੈਂ ਪਿਤਾ ਕਿਸ ਮਾਨ, ਮੈਨੂੰ ਮੈਂ ਮਾਤਾ ਕਿਸ ਮਾਨ ਤੈਨੂੰ। ਉਹਦਾ ਬਿੰਦੂ ਪਿਤਾ ਦਾ ਹੀ ਪਿਤਾ ਦਾ ਹੁਕਮ ਮੰਨਣਾ ਹੈ ਤਾਂ ਫਿਰ ਮਾਤਾ ਦਾ ਵੀ ਮੰਨਣਾ ਚਾਹੀਦਾ। ਮੈਂ ਤੈਨੂੰ ਕਹਿੰਦੀ ਹਾਂ ਵੀ ਮੈਂ ਬਣ ਕੇ ਅਕੇਲੀ ਰਹੂੰਗਾ, ਤੂੰ ਆਪਦੇ ਘੋੜੇ ਮੋੜ ਕੇ ਲੈ ਜਾ। ਬਚਨ ਦੇ ਵਿੱਚ ਵੱਧਾ ਹੋਇਆ, ਘੋੜਿਆਂ ਦੀਆਂ ਇੰਨੀਆਂ ਵਰਦਾਂ ਸੀਤਾ ਰਾਸਤੇ ਚਲਾ ਕੇ ਲਛਮੀ ਨੂੰ ਫੜਾਉਂਦੀ ਹੈ, ਜਾ ਬੇਟਾ ਤੂੰ ਚਲਿਆ ਜਾ। ਘੋੜੇ ਰੋਂਦੇ ਹੈ, ਸਤਵੰਤੀ ਨੂੰ ਛੱਡ ਕੇ ਮੁੜਨਾ ਨਹੀਂ ਚਾਹੁੰਦੇ, ਜਨਾਵਰਾਂ ਵੀ ਰੋਂਦੇ ਆ, ਉਦਾਸ ਹੁੰਦੇ ਹੈ। ਇੱਕ ਲਛਮਣ ਦਾ ਰਾਥ ਪਿੱਛੇ ਅੰਤ ਪੂਰੀ ਅਯੁੱਧਿਆ ਨੂੰ ਮੁੜਦਾ ਤੇ ਸੀਤਾ ਕਹਿੰਦੀ ਬਨ ਮੈਂ ਖੜੀ ਹੈ ਦੇਖਾਂਗਾ ਵਾਹ ਦੀਆ ਜਲਦ ਸਮਝਾਏ, ਨੈਣ ਟੂਲ ਸੰਗ ਹੋ ਗਏ, ਰਾਤ ਮੇ ਦੀਆ ਬਹਾਏ। ਉਹਨ ਦੀ ਸਮਾਨ ਪੀਲਾ ਹੋ ਗਿਆ ਰੰਗ ਜੀ, ਮੋੜ ਲੈ ਜਾਤੀ ਨੇ ਪਿੱਛੇ ਨੂੰ ਤਰੰਗ ਜੀ, ਉੱਚੀ ਉੱਚੀ ਬੈਠਾ ਮਾਰਦਾ ਤਾਹਾਂ ਨੂੰ, ਛੱਡ ਗਏ ਬਾਲਾ ਚ ਮੁੜ ਗਏ ਪਛਾਣਾਂ ਨੂੰ। ਬਾਬਾ ਤੂੰ ਮਾਤਾ ਦੇ ਵਿਛੋੜੇ ਨਾ, ਮੋੜਦਾ ਹੈ ਪਿੱਛੇ ਨੂੰ ਮੋੜਨ ਕੋੜੇ ਨਾ, ਚੱਕ ਚੱਕ ਮੁੱਖ ਦੇਖਦੇ ਤਾਹਾਂ ਨੂੰ, ਛੱਡ ਕੇ ਬਾਲਾ ਚ ਮੁੜ ਗਏ ਪਛਾਣਾਂ ਨੂੰ। ਕਤਾਰਾਂ ਦੀ ਤਰ੍ਹਾਂ, ਕਤਾਰਾਂ ਦੀ ਤਰ੍ਹਾਂ ਹੋ ਗਈਆਂ ਹੈ ਰੰਗ ਤਾਂ ਬਿਮਾਰਾਂ ਦੀ ਤਰ੍ਹਾਂ। ਕੰਨ ਦਿਲ ਕਿਤੇ ਦੇਖਦੇ ਆ ਸਾਹਾਂ ਨੂੰ, ਛੱਡ ਕੇ ਬਾਲਾ ਚ ਮੁੜ ਗਏ ਪਛਾਣਾਂ ਨੂੰ। ਆਸਮਾਨ ਨੀਰ ਨੈਣਾ ਚੋ ਚਰੇ, ਚਰਗਲ ਹੋਏ ਵੇ ਨੱਕ ਪਾਣੀ ਸੇ ਪਰੇ, ਹੌਲੀ ਹੌਲੀ ਖਿੱਚ ਮੇ ਪਰਨ ਸਾਨੂੰ, ਛੱਡ ਗਏ ਬਾਲਾ ਚ ਮੁੜ ਗਏ ਪਛਾਣਾਂ। ਕਰਕੇ ਚੱਲੇ ਹੋ ਕੈਸੇ ਕਾਜ ਸਿੱਕੇ ਨੂੰ, ਤੁਸੀਂ ਵੀ ਲਗਾ ਲਿਆ ਕਲੰਕ ਟਿੱਕੇ ਨੂੰ। ਤਨ ਤੁਰ ਬਿਨ ਕੰਨੇ ਰਾਹਾਂ ਨੂੰ, ਛੱਡ ਕੇ ਬਾਲਾ ਚ ਮੁੜ ਗਏ ਪਛਾਣਾਂ ਨੂੰ। ਉਹ ਦੇਖਦਾ ਹੈ ਜਦੋਂ ਅਸਵਾਂ ਦੇ ਹਾਲ ਨੂੰ, ਹੋਸ਼ ਕੋਈ ਰਹੀ ਨਾ ਲਖਨ ਲਾਲ ਨੂੰ। ਉਹ ਮਾਰਦਾ ਟਕਰਾਇਆ ਠਾਗੇ ਬਾਹਾਂ ਨੂੰ, ਛੱਡ ਕੇ ਬਾਲਾ ਚ ਮੁੜ ਗਏ ਪਛਾਣਾਂ ਨੂੰ। ਉਹ ਬਿਖੜੀ ਬਲਾਸਤੀ ਮੈਂ ਚੱਲੂਗੀ ਕਿਵੇਂ, ਬਾਨੰ ਦੇ ਕਾਸ਼ਤ ਮਾਤਾ ਚੱਲੂਗੀ ਕਿਵੇਂ। ਸੋਹਣੀਆਂ ਦਰਦਿਆਂ ਨੂੰ, ਛੱਡ ਕੇ ਬਾਲਾ ਚ ਮੁੜ ਗਏ ਪਛਾਣਾਂ ਨੂੰ। ਅਵਧਪੁਰੀ ਮੈਂ ਆ ਗਏ ਭਟਕਦੇ, ਅਕਬਾਲ ਸਿੰਘਾ ਛੰਦ ਨੂੰ ਅਟਕ ਦੇ। ਜਦ ਤੰਬੇ ਤੂੰ ਤੋੜ ਲਾਇਆ ਗਾਹਾਂ ਨੂੰ, ਤੋੜ ਲਾਇਆ ਗਾਹਾਂ ਨੂੰ, ਛੱਡ ਕੇ ਬਾਲਾ ਚ ਮੁੜ ਗਏ ਪਛਾਣਾਂ ਨੂੰ। ਜਿਨ੍ਹਾਂ ਦੇ ਕਲਾਂਦਰੇ ਕਤਾਰਾਂ ਦੀ ਤਰ੍ਹਾਂ, ਜਿਨ੍ਹਾਂ ਦੇ ਕਤਾਂਦੇ ਕਤਾਰਾਂ ਦੀ ਤਰ੍ਹਾਂ ਹੋ ਗਈਆਂ ਹੈ ਰੰਗ ਤਾਂ ਬਿਮਾਰਾਂ ਦੀ, ਚੱਕ ਚੱਕ ਮੁੱਖ ਵੇਖਦੇ ਤਾਹਾਂ ਨੂੰ। ਘੋੜੇ ਕਿਤੇ ਥੱਲੇ ਵੇਹਦੇ, ਕਿਤੇ ਤਾਹਾਂ ਵਹਿੰਦੇ। ਵਰਖਾ ਸਮਾਨ ਨੀਰ ਨੈਣਾਂ 'ਚ ਝਰੇ, ਚਰਗਲ ਹੋਏ ਨੇ ਨੱਕ ਪਾਣੀ ਸੇ ਭਰੇ, ਹੌਲੀ ਹੌਲੀ ਖਿੱਚਵੇਂ ਭਰਨ ਸਾਹਾਂ। ਕਿਤੇ ਤਾਂ ਵਹਿੰਦੇ ਆ, ਕਿਤੇ ਥਾਂ ਵਹਿੰਦੇ ਆ, ਨੱਕ ਪਾਣੀ ਨਾਲ ਭਰ ਗਏ, ਘੋੜਿਆਂ ਦੀਆਂ ਅੱਖਾਂ ਭਰ ਗਈਆਂ, ਖਿੱਚਵੇਂ ਸਾਹ ਲੈਂਦੇ ਆ। ਕਰਕੇ ਚੱਲੇ ਹੋ ਕੈਸੇ ਕਾਜ ਫਿੱਕੇ ਨੂੰ, ਤੁਸੀਂ ਵੀ ਲਗਾ ਲਿਆ ਕਲੰਕ ਟਿੱਕੇ ਨੂੰ। ਕਿਹੜੇ ਕਰਨ ਪੈ ਗਏ ਨਕਮੇ ਰਾਣ ਸਰੋ ਐਸੀ ਸਤਵੰਤੀ, ਸਤਮਨੀਤੀਆਂ ਸਿਰੋਮਣੀ ਲਕਸ਼ਮੀ ਦਾ ਉਤਾਰ ਤੇ ਤੁਸੀਂ ਬਨ ਦੇ ਵਿੱਚ ਉਤਾਰ ਕੇ ਚਲੇ ਗਏ।
ਇਹ ਖਬਰਾਂ ਕਿੰਨਾ ਕੁ ਚਿਰ ਤੁਹਾਨੂੰ ਤੁਸੀਂ ਨਰਕ ਭੋਗਣਾ ਹੋ। ਸੀਤਾ ਸਤਵੰਤੀ, ਸੀਤਾ ਦਾ ਤਾਂ ਨਾਮ ਲਈਏ ਜਿਹੜੇ ਦੁੱਖ ਆ ਦੂਰ ਹੋ ਜਾਂਦੇ। ਤੁਸੀਂ ਵਨ ਮੈਂ ਉਤਾਰ ਕੇ ਚਲੇ ਗਏ, ਦੇਖਦਾ ਹੈ ਜਦੋਂ ਅਸਵਾਂ ਦੇ ਹਾਲ ਨੂੰ, ਹੋਸ਼ ਕੋਈ ਰਹੀ ਨਾ ਲਖਨ ਲਾਲ ਨੂੰ, ਮਾਰਦਾ ਹੈ ਟੱਕਰਾਂ ਖਾ ਕੇ ਬਾਹਾਂ ਨੂੰ। ਜਦੋਂ ਅਸਵ ਵੇਖੇ ਘੋੜੇ ਵਿਆਕਰੋ, ਬਾਹਾਂ ਖਾ ਖਾ ਕੇ ਟੱਕਰਾਂ ਮਾਰਦਾ ਰੱਖਦੇ ਨਾਲ, ਵਿਖੜੀ ਬਨਾਸਤੀ ਨੇ ਚੱਲੂਗੀ ਕਿਵੇਂ, ਬਣ ਦੇ ਕਸ਼ਟ ਮਾਤਾ ਚੱਲੂਗੀ ਕਿਵੇਂ, ਕੌਣ ਸੁਣੂ ਉਹਦੀਆਂ ਦਰਦ ਆਹਾਂ। ਇਹ ਵਿਖੜੀ ਬਨਾਸਤੀ ਹੱਥ ਮਾਰਿਆ ਨਹੀਂ ਦਿੰਦਾ। ਫਿਰ ਇਸਤਰੀ ਜਾਤੀ ਹੈ, ਕੈਸੇ ਨਿਰਵਾਹ ਕਰੂ, ਕੈਸੇ ਚੱਲੂ। ਅਬਦ ਪੁਨੀਮੇ ਆ ਗਏ, ਭਟਕਦੇ ਇਕਬਾਲ ਸਿੰਘ ਦਾ ਛੰਦ ਨੂੰ ਅੜਕਦੇ ਜਗਦੰਬੇ, ਉੱਥੋਂ ਤੋਰ ਲੈ ਅਗਾਹਾਂ। ਜਗਦੰਬੇ ਮਾਨੋ ਜਗਤ ਕੀ ਮਾਤਾ, ਅੱਗੇ ਜਦ ਘੋੜਿਆਂ ਦੀ ਜਿਹੜੀ ਰਾਤ ਦੀ ਧੁਜਾ ਹੈ ਉਹ ਡਿੱਗੀ ਹੋਈ ਹੈ, ਅਤੇ ਘੋੜੇ ਭੜਕਦੇ ਚਾਰ ਕਰਮਾਂ ਇੱਧਰ ਲੱਗ ਜਾਂਦੇ, ਇੱਧਰ ਲੱਗ ਜਾਂਦੇ। ਲਛਮਣ ਦਾਸ ਤਿੰਨੇ ਮਾਤਾ ਖੜੀਆਂ, ਕੌਸਲਿਆ ਕਹਿ ਕੇ ਸਾਮਿੱਤਰਾਂ। ਮਗਰੋਂ ਪਤਾ ਲੱਗ ਗਿਆ ਕਿ ਲਛਮਣ ਸੀਤਾ ਮਨਵਾਸ ਛੱਡਣ ਗਿਆ ਭਗਵਾਨ ਨੇ ਕਹਿ, ਚਲੋ ਐਸਾ ਅਨੀਤੀ ਤਾਂ ਨਹੀਂ ਕਰੂੰ, ਮੋੜ ਲਿਆਓ। ਐਸੀ ਲੜਕੀ, ਐਸੀ ਸਤਵੰਤੀ, ਫਿਰ ਦੁਬਲੀ ਹੋਈ ਗਰਭ ਹੁੰਦੀ ਮਨ ਚ ਤਿਆਗੀ ਜਾਏ, ਤਾਂ ਅੱਗੇ ਰਾਸ ਆ ਜਿਹੜਾ ਉਦਾਸ। ਮਾਤਾ ਆਵਾਜ਼ ਮਾਰ ਕੇ ਦੇ ਰਸ ਨੇੜੇ ਆ ਗਿਆ, ਲਛਮਣ ਤੂੰ ਸੀਤਾ ਨੂੰ ਬਨਾਰਸੀ ਨੂੰ ਲੈ ਗਿਆ ਸੀ, ਮੋੜ ਲਿਆਇਆ ਜਾਂ ਉੱਥੇ ਛੱਡਿਆ? ਲਛਮਣ ਦਾ ਗਲ ਭਰਿਆ, ਕਿਹਾ ਮਾਤਾ ਮੈਂ ਤਾਂ ਭਗਵਾਨ ਦੇ ਬਚਨ ਕਹੇ ਤੋਂ ਸੀਤਾ ਨੂੰ ਬਨਾਰਸੀ ਮੈਂ ਬਨ ਮੈਂ ਉਤਾਰਿਆ। ਜਦੋਂ ਕਿਹਾ ਵੀ ਉਤਾਰ ਆਇਆ, ਸੀਤਾ ਤੁਹਾਡੇ ਪਾਸ ਹੈ ਨਹੀਂ ਹੈ, ਐਸੀ ਲੜਕੀ ਜਨਕੀ ਪੁੱਤਰੀ ਗਰਭਵੰਤੀ ਸਤਵੰਤੀ ਤੁਸੀਂ ਬਣ ਕੇ ਉਤਾਰਤੇ, ਤਿੰਨੇ ਮਰ ਗਈਆਂ, ਕੌਸਲਿਆ ਵੀ ਮਰ ਗਈ, ਕੈਕੇਈ ਵੀ ਮਰ ਗਈ, ਬਾਕੀ ਸੁਮਿੱਤਰਾ ਵੀ ਮਰ ਗਈ। ਤਾਂ ਉੱਥੇ ਬਨਾਰਸੀ ਨੇ ਰਥ ਖੜਾ, ਰਥ ਮੁੜਿਆ, ਸੀਤਾ ਖੜੀ ਹੈ। ਜੇ ਮੂਹਰੇ ਵਹਿੰਦੀ ਹੈ ਤਾਂ ਮੂਹਰੇ ਵੀ ਬਾਹਣਾ, ਇੱਧਰ ਵਹਿੰਦੀ ਇੱਧਰ ਵੀ ਬਾਹਣਾ, ਪਿੱਛੇ ਵਹਿੰਦੀ ਪਿੱਛੇ ਵੀ ਬਾਹਣਾ ਹੈ, ਚਾਰ ਹੀ ਸਵੇਰੇ ਨਿਗਾਹ ਮਾਰਦੀ ਹੈ, ਬਾਣੀ ਬਾਹਣਾ। ਕਿਤੇ ਪਰਬਤਾਂ ਦੇ ਨਾਲ ਧੌ ਲਾ ਕੇ ਬਹਿ ਜਾਂਦੀ ਹੈ, ਕਿਤੇ ਤੁਰਦੀ ਹੈ, ਇੱਕ ਸਤਨੂੰ ਦੀ ਚਾਰ ਸਵੇਰੇ ਦੇ ਕੇ ਇੱਕ ਬਣ ਦਾ ਰਸਤਾ ਫੜਦੀ ਹੈ, ਦੇਖਾਂ ਭਲਾ। ਨਾ ਕੋਈ ਕੋ ਬੁਹੂਰਾ ਬੁਰਾ ਨਾਜ, ਸਿੰਘ ਦਰਜ ਨਾ ਕਰ ਰਹੇ ਕਿਆ ਕਰ ਸੁਣੇ ਵਾਜ। ਉਹ ਚਾਕੀ ਉਧਰ ਇਧਰ ਦੇਖੇ ਬਨ ਹੈ ਜਿਧਰ, ਹੁਣ ਜਾਵਾਂ ਮੈਂ ਕਿਧਰ, ਲਟਕਣਾ ਦਿਸਦਾ ਲੈ ਕੇ ਫਿਰ ਬੈਠੂੰਗੀ ਸਹਾਰਾ ਕਿਸਦਾ। ਰਾਜਾ ਜੰਗਲਾਂ ਦੇ ਪੀੜੇ ਪੀਰੋ ਹੱਡੀਆਂ ਨੂੰ ਪੀੜੇ, ਗਿੱਲੇ ਕਰ ਤਿੰਨ ਲੀੜੇ ਨੇ ਤਰਾਂ ਦੇ ਨੀਰ ਨੇ, ਬਨ ਵਿੱਚ ਪਾਉਂਦੀ ਹੈ ਦੁੱਖਾਂ ਦੇ ਕੀਰ ਨੇ। ਰੋਂਦੀ ਫਿਰਦੀ ਅਨਾਥ ਕੋਈ ਸੁਣਦਾ ਨੀ ਗਾਥ, ਕਿਤੇ ਪਰਵਤਾਂ ਦੇ ਸਾਥ ਲਾਉਂਦੀ ਹੈ ਟਾਸਰੀ, ਉਹ ਬਨ ਵਿੱਚ ਹੋਈ ਫਿਰਦੀ ਨਰਾਸਰੀ। ਕਿਸੇ ਨਾਲ ਵਾਦੀ ਖਾਕ ਜੰਗਲਾਂ ਦੀ ਕਾਦੀ, ਕੈਸੀ ਕੀਤੀ ਬਾਰਾ ਬਾਦੀ ਸਤਗਦੀਰ ਨੇ, ਬਨ ਵਿੱਚ ਬੋਲੀ ਹੈ ਦੁੱਖਾਂ ਦੇ ਕੀਰ ਨੇ। ਕੰਤਕ ਵਿਛੋੜੇ ਵਿਛੇ ਹੱਥ ਮਾਰਿਆ ਨਾ ਦਿਸੇ, ਪਾਣੀ ਜਗ੍ਹਾ ਕਿਸੇ ਕਿਸੇ ਸਵਾਸ ਸੁੱਕਦੇ, ਚਾਰ ਹੀਸ਼ ਪੇਰੇ ਨ ਬਵਰ ਬੁੱਕਦੇ। ਕੰਡਿਆਂ ਨੇ ਪਾਣੀ ਲੀਰੋ ਨੀਰ ਹੋ ਗਈ ਸਾਰੀ, ਕਿਤੇ ਕਿੱਕਰਾਂ ਪਹਾੜੀ ਜੰਡ ਤੇ ਕਰੀਰ ਨੇ, ਬਨ ਵਿੱਚ ਬੋਲੀਆਂ ਦੁੱਖਾਂ ਦੇ ਕੀਰ ਨੇ। ਪਾਸੇ ਜਿਸ ਦੀ ਉਜਾੜ ਉੱਚੇ ਉੱਚੇ ਹੈ ਪਹਾੜ, ਕਿਤੇ ਹੁੰਦੀ ਕਾਣ ਕਾਣ ਹੈ ਬਿਰਸ਼ ਪੰਨੀ ਦੇ, ਹਾਥੀ ਵਿੱਚ ਫਿਰ ਦੇ ਦੱਖਣ ਵੰਨੀ ਦੇ। ਚੰਦਾ ਦੁਖੀ ਹੋਈ ਕਿਤੇ ਮਿਲਦੀ ਨਾ ਦੋਈ,
हक जोन दाना कोई त्यागी राघवीर ने त्यागी राघवीर ने बन विच पाउंदी है दुखां दे तीर ने जाके उधर इधर देखे बन है जिधर जिधर पासे निगाह मारदी बनास दी नजर आउंदी हुण जावां मैं किधर ना टिकाना दिसदा लैके फिर बैठूंगी सहारा किसदा किसे पासे टिकाना किसे पासे ढोई नहीं मैं किथे जाऊं राह जंगलां दे पीड़े बिरो हड्डियां नूं पीड़े गिले करते ने लीड़े नेत्रां दे नीर ने ब्रह्मा ने वियोग भगवान का विछोड़ा वियोग दे नाल हड्डियां पीड़ी दियां बन विच पाउंदी है दुखां दे कीर ने रोंदी फिरदी अनाथ अनाथ माने जिहदा कोई वालीवास ही नहीं कोई जिहदा पक्षी कोई नहीं कर सकदा रोंदी फिरदी अनाथ कोई सुनता नहीं गाथ गाथ माने गल बनासी में कौन गल सुनता किते पर्वतां दे साथ लांदी है ढासरी बन विच होई फिरदी नराशी किसे पहाड़ नाल ढोल के ला के बह जाती है उठ खड़ी है चार सवेरे झाकदी है किते दिसे ना आबादी खाक जंगलां दी खाधी किसे पासे आबादी नहीं दिसदी कोई ऋषि बैठा वे कोई धुआं निकलदा वे मैं उत्थे चली जावां किते दिसे ना आबादी खाक जंगलां दी खाधी ओ कैसी कीती बर्बादी इस तकदीर ने बन विच पाउंदी है दुखां दे कीर ने कणक विछौने विछे कंडियां दे विछौने विछे पए है हथ मारिया ना दिसे पानी जगा किसे किसे है सुआस सुक दे चार ही छपेरे आ बवर बुक दे कंडियां दे विछौने विछे पए है पास पैंदा भी उत्थे पानी उत्थे जांदी है नहीं ब्रिज फुले है देही कंडियां ने पाड़ी लीरो लीर होगी साड़ी किते किकरा पहाड़ी जंड ते करीर ने जिहड़ी उत्ते साड़ी सी कोई सतगुरु दी ओह कंडियां ने पाड़ी शरीर सी जिहड़ा उहदे च लकीरां करतियां सूलां ने पासे दिसदी उजाड़ उच्चे उच्चे आ पहाड़ किते हुंदी काल काल है बिरछ भन्नी दे हाथी विच फिरदे दखण मन्नी दे हाथियां दियां डारां फिरदियां जां बाघ है गर्जना करदे शेर ये आवाजां आउंदियां वीर चंदा दुखी होई किते मिल दी ना ढोई हक जिउंदा ना कोई त्यागी रघवीर ने जदों आपदे पति ने त्याग दी फिर जिउण दा कोई हक नहीं सतवंती सोचदी आ जे तेरे ते फायदा है इत्थे हजारां दुष्ट लोक बन दे विच रहिंदे होणगे पील वगैरा बाकी दमयंती राणी राजे अनल दी बन च फिरदी राजा छड के चलिया गया जैसी बिपता राजे अनल ते पई ब्राह्मण ऋषि ने पांडव नूं धर्म पुत्र नूं कहा कि रोया जाके ऋषि कोले मारा मैनूं जुए च मेरी आ हालत हो गई मेरा राज दुर्योधन ने मेरे भरा हर के साडी स्त्री दे कपड़े लाहे हुण असीं बन च फिरदे हां तां ऋषि ने दस्सिया कि आ धर्म पुत्र जी ਤੁਹਾਡੀ ਜੀਵੇ ਨੇ ਕੀ ਬੁਰੀ ਹਾਲ ਕਰੀ ਜੈਸ ਜਿਹੜੀ ਰਾਜੇ ਨਲ ਦੀ ਕਰੀ ਉਹਨੇ ਵੀ ਜੂਆ ਖੇਡਿਆ ਉਹਦੇ ਭਰਾ ਨੇ ਜਿੱਤਿਆ ਉਹਦੇ ਲੱਕਾ ਲੱਕੀ ਵੀ ਨਹੀਂ ਕੋਲੇ ਰਹੇ ਬਾਕੀ ਉਹ ਜਨੌਰ ਸਿੰਘ ਨੇ ਕਰਜ ਦੇ ਰੂਪ ਧਾਰ ਕੇ ਜਨਾਵਰਾਂ ਦਾ ਉਹ ਆ ਕੇ ਚੁਗਣ ਲੱਗ ਪਏ ਇੱਕ ਧੋੜੀ ਧੋਤੀ ਰਾਣੀ ਦੇ ਤੇਲ ਹੈ ਇੱਕ ਰਾਜੇ ਅਨਲ ਦੇ ਤੇਲ ਹੈ ਭੁੱਖ ਲੱਗੀ ਬਾਦਸ਼ਾਹ ਨੂੰ ਬਾਦਸ਼ਾਹ ਨੇ ਕਿਹਾ ਪਿਆਰੀ ਆਹ ਜਿਹੜੇ ਪਰਿੰਦੇ ਫਿਰਦੇ ਹੈ ਮੈਂ ਇਹਨਾਂ ਨੂੰ ਪਕੜਾਂ ਵਾਲੀ ਮਹਾਰਾਜ ਕਾਸ ਵਾਸਤੇ ਕਿ ਭੋਜਨ ਦੀ ਭੁੱਖ ਹੈ ਕੋਈ ਜਨਾਵਰ ਖਾ ਲਾਂਗੇ ਤਾਂ ਉਹਨੇ ਧੋਤੀ ਲਾਹ ਕੇ ਬਾਦਸ਼ਾਹ ਨੇ ਆਪ ਦਿੱਤੇ ਲੋ ਜਨਾਵਰਾਂ 'ਤੇ ਸਿੱਟੀ ਅਤੇ ਮੈਂ ਪਕੜਨਾ ਉਹ ਕਲਯੁਗ ਸੀ ਜਨਾਵਰਾਂ ਦਾ ਰੂਪ ਕਰਕੇ ਲੈ ਕੇ ਧੋਤੀ ਨੂੰ ਆਕਾਸ ਮਾਸ ਨੇ ਝੱਲੀ ਬਾਦਸ਼ਾਹ ਦੇ ਧੋਤੀ ਤੇ ਗੱਲ ਰਹਿ ਗਈ ਅੱਧੀ ਧੋਤੀ ਰਾਣੀ ਦੇ ਅੱਧੀ ਰਾਣੀ ਦੇ ਤੇਲ ਰਹਿ ਗਈ ਅੱਧੀ ਬਾਦਸ਼ਾਹ ਨੇ ਲੈ ਕੇ ਆਪਦੇ ਤੇਲ ਬੰਨੀ ਫਿਰ ਸਿੱਟੀ ਪਈ ਰਾਣੀ ਬਾਦਸ਼ਾਹ ਨੇ ਸੋਚਿਆ ਕਿ ਆਪਾਂ ਜੇ ਆਪਣੇ ਸਾਥਾਂ ਦੀ ਸਤਵੰਤੀ ਹੈ 33 ਕਰੋੜ ਦੇਵਤੇ ਦੇ ਵਿੱਚੋਂ ਮੈਨੂੰ ਇਸ ਨੇ ਵਰਿਆ ਹੈ ਕੈਸੇ ਦੁੱਖ ਪਾਉਂਦੀ ਹੈ ਆਪਾਂ ਇਹਨੂੰ ਛੋੜ ਕੇ ਚਲੇ ਜਾਈਏ ਇਹਦੇ ਪਿਤਾ ਦੇ ਰਸਤੇ ਦੱਸੇ ਹੈ ਵੀ ਤੂੰ ਆਪੇ ਆਪਦੇ ਕਿਸਾ ਦੇਸ਼ ਚਲੀ ਜਾਊਂ ਤਾਂ ਮੁੜਦੇ ਨਹੀਂ ਚੱਟ ਵਸਤਰ ਕੁਤਾਰ ਰਾਜਾ ਹੋ ਗਿਆ ਤਿਆਰ ਨਾਲ ਰਾਈ ਕੁਛ ਬਾਹਰ ਉੱਠ ਕੇ ਖੜੋ ਹੁੰਦਾ ਸੁੱਤੀ ਪਈ ਰਾਣੀ ਦੇਖ ਦੇਖ ਰੋਂਦਾ ਪੈਰ ਪੱਟਦਾ ਗਾਹਾਂ ਪਰ ਜਾਣਦਾ ਪਿਛਾਹਾਂ ਰਾਜਾ ਮਾਰਦਾ ਸੀ ਧਾਹਾਂ ਸੰਗ ਛੁੱਟੇ ਨਾਲ ਦਾ
कौन मेरे दे वेले के आज उपाल ना जो मस्त ना लिखा कौन लिख सकता है। सुती पई रानी दीन चेहरा हो गया मलीन अंग वस्त्रा तो हीन उत्ते धूड़ छाई है पति तो बगैर आसरा ना काई है। कुछ दूर राजा जाके बह गए रानी को आके कितने डिगे गश खा के तन नहीं संभालदा कौन मेरे दे वेले के आज उपालदा वज गया योग सेला खला सोचदा अकेला कहता फिर कदों मेला होना प्यारी है किवें छोड़ जावा दुनिया से न्यारी है। पाग राजन का सोया सी दीवाना होया बुत बन के खड़ोया रो रो नैन गालदा कौन मेरे देवी लिखिया जो पालदा कहता जंगल है भारी किवें करूंगी विचारी तां बिबत कैसी डारी भावी नहीं टलदी बुत दी बेप्रीत होगी आजे नल दी छाती पत्थर दी करे नीर नेत्रा चो चरे भी चंद छंद भरे अगले हवालदा कौन मेर देवे लिखिया जो पालदा रानी ने छड़ के राजा आने चलिया गया। मगरों रानी जाग आई आपके पति वाजा मारिया किथे उठ बैठी दीन दुखिया बेचारी नीर नेत्रा दे विचो हो गया जारी धोखा दे गए स्वामी एक ही खेल खेली कहां गए किया छोड़ के अकेली लुक छिपके जे मैनू परत्यौंदे हो सुन के रुकन क्यों नहीं पास आंदे हो जे मारा लुक छिप के तुसी मैनू मेरे बिना रुदर करनी आ जाओ किथे जा सारू असाध रोग ये असाध रोग लग गया महाराज तुम्हारा तुम्हारे विछोड़े का किवें फिर चलनी सजरे वियोग नू किथे जा नवारा असाध रोग तेरे बिना खाजू बंध के हवेली दृष्टांत आता दिन है कि राणी पति नू पालदी राजे नू ब्याह करवाई कद्दी धोती तेड़ है एक सर्प ने आके लत्तां नू जकड़ लिया बड़े मोटे सर्प राणी ने कूकां मारिया बन दे विच इक भील फिरदा सी उन्हें आख्या भी कोई इस्त्री कर रही है उहदे कोल सी खंडा उसने आके कट के सर्प नू परे सुट्टा भाजी ने 33 करोड़ देवते दे विचों राजे नल नू मरिया भील मोह तो बेईमान हो गया राणी ऐ प्यारी तो हमारे कोल चल तारा दमयंती ने कहा भील मैं सतबंदी हाँ मेरा पति मैनू सुती पई नू छड्ड गया मैं तां मन च दुख पा रही हाँ तू मैनू सर्प तो छुड़ाया कोई मेरे पास वर मन वादा नहीं वर कोई नहीं मैं तो आपके घरे ले जाऊंगा जिन्हें वो कहा जा पील शार हो जा सुहा बन जा इतनी बात कहने करके उसनू अग लग गई पील नू जो अग लगी बचन की सतवंती के बचन की अग लगी सुहा हो गया सड़के का पील सतवंतियां इतनी ताकत है सीता भी सोचती है कोई ऐसा कारण पील आने बन जाए हूँ तू शरीर छड़ दे आ लकड़ा आम पई है इन्हों की चिखा बना के इन्होंने बह के शरीर छड़ दे चार ही छपेरे वेख के सतवंती की चिखा चुन की तैयारी कर दी है देखा भला कैसे कई दिन में रही सही भूख गर्भवती है दुखिया दे ना कोई बस तू पास बस बस कोई अस नी शहर दी ठंडी ठंडी बाजू चल पी कहर दी ठंडी ठंडी बाजू चल पी कहर दी ओ लकड़ा दे तेर दे ऊपर जच जाना ओ बैठ के चिखा दे अग्नि च मच जा बैठ के चिखा दे अग्नि च मच जा ओ जदों फल फुल थौन दा वसे बनी तेरा इत कोई जीवन का वसे बनी ओ नाली जगत ठोकरों तो बच जा बैठ के चिखा दे अग्नि च मच जा बैठ के चिखा दे अग्नि च मच जा सही संसार दिया ठोकरा फिरे जगह जगह उत्ते खांदी ठोकरा फिरे जगह जगह उत्ते खांदी ठोकरा फिरे एक दिन कंड दी अणी ते नच जा बैठ के चिखा दे अग्नि च मच जा बैठ के चिखा दे अग्नि च मच जा पति दी त्यागी दुख पाउंदी फिरदी इत्थे की नु शकल विखाउंदी फिरदी इत्थे आउण जाण दी मगग नच जा बैठ के चिखा दे अग्नि च मच जा बैठ के चिखा दे अग्नि च मच जा ये भी हुण ला दे सिर तों फर्ज तू सदियां दे विच हो जांगी दर्ज तू सदियां दे विच हो जांगी दर्ज तू पुछो यादगा में छड के ना कट जा बैठ के चिखा दे अग्नि च मच जा
ਬੈਠ ਕੇ ਚਖਾਤੇ ਅਗਨੀ ਚਮਾਚਿਆ ਇਹ ਫਲ ਭੋਗ ਦਾ ਕਰਮ ਮੰਦੇ ਦਾ ਪੰਨ ਪਾਰਾ ਠਿਕਰਾ ਪਿਸ਼ਾਬ ਗੰਦੇ ਦਾ ਜੋਤੀ ਨਾਲ ਜੋਤੀ ਨੂੰ ਬੁਲਾ ਕੇ ਰਾਤੀਆਂ ਜੋਤੀ ਨਾਲ ਜੋਤੀ ਨੂੰ ਬੁਲਾ ਕੇ ਰਾਤੀਆਂ ਆਓ ਬੈਠ ਕੇ ਚਖਾਤੇ ਅਗਨੀ ਚਮਾਚਿਆ ਬੈਠ ਕੇ ਚਖਾਦੇ ਅਗਨੀ ਚਮਾਚਿਆ ਓਏ ਹੁਣ ਜਾਣ ਵਾਲਾ ਚੰਗੜਾ ਮੁਕਾ ਦੇ ਤੂੰ ਜਾਂ ਤਾਂ ਛਾਲ ਡੂੰਗੀ ਨਦੀ ਚ ਲਗਾ ਦੇ ਤੂੰ ਬੈਠ ਕੇ ਚਖਾਦੇ ਅਗਨੀ ਚਮਾਚਿਆ ਬੈਠ ਕੇ ਚਖਾਦੇ ਅਗਨੀ ਚਮਾਚਿਆ ਤੇਰੀ ਪਿੱਛੋਂ ਯਾਦਗੀਰ ਬਣ ਜੂ ਸੀਤਾ ਰਘਵੀਰ ਬਣ ਜੂ ਆਤਮਾ ਤੂੰ ਕਰ ਕੇ ਕਹਾਣੀ ਸੱਚਿਆ ਆਤਮਾ ਦੁਕਾਨ ਕੇ ਗਵਾਣੀ ਸੱਚ ਜਾਓ ਬੈਠ ਕੇ ਚਖਾਤੇ ਅਗਨੀ ਚ ਮੱਚ ਜਾ ਬੈਠ ਕੇ ਚਖਾਤੇ ਅਗਨੀ ਚ ਮੱਚ ਜਾ ਆਸੇ ਪਾਸੇ ਕੋਈ ਆਸ ਨਹੀਂ ਸ਼ਹਿਰ ਦੀ ਵੇਖਿਆ ਕੋਈ ਸ਼ਹਿਰ ਕੋਈ ਪਿੰਡ ਹੈ ਨਹੀਂ ਠੰਡੀ ਠੰਡੀ ਵਾਜੂ ਚੱਲ ਪਈ ਕਹਿਰ ਦੀ ਵਾਜੂ ਚਿਹੇੜਾ ਮੀਂਹ ਅੱਗੇ ਪਿੱਛੇ ਪੈ ਸਕਦਾ ਸੀ ਪਰ ਜਿੱਦਣ ਸੋਹਣੀ ਕੋਲ ਕੱਚਾ ਘੜਾ ਸੀ ਉਦਣ ਹੀ ਮੀਂਹ ਪੈਣਾ ਸੀ ਜਾਂ ਗੜੇ ਪੈਣੇ ਸੀ ਜਾਂ ਠੰਡੀ ਹਵਾ ਚੱਲਣੀ ਸੀ ਨਹੀਂ ਇਹ ਪ੍ਰੀਖਿਆ ਹੁੰਦੀ ਇਮਤਿਹਾਨ ਹੁੰਦੇ ਠੰਡੀ ਠੰਡੀ ਵਾਜੂ ਚੱਲ ਪਈ ਕਹਿਰ ਦੀ ਲੱਕੜਾਂ ਦੇ ਢੇਰੇ ਉੱਪਰ ਜੱਚ ਜਾ ਬੈਠ ਕੇ ਚਿਖਾ ਤੇ ਅਗਨੀ ਚ ਮੱਚ ਜਾ ਜਦੋਂ ਫਲ ਫੁੱਲ ਥਿਆਉਂਦਾ ਵਸੇਬਾ ਨਹੀਂ ਫਲ ਨਹੀਂ ਥਿਆਉਂਦਾ ਕੋਈ ਫੁੱਲ ਨਹੀਂ ਥਿਆਉਂਦਾ ਤੇਰਾ ਇੱਥੇ ਕੋਈ ਜਿਉਣ ਦਾ ਵਸੇਬਾ ਨਹੀਂ ਇੱਕ ਦਿਨ ਖੰਡੇ ਦੀ ਅਣੀ ਤੇ ਨੱਚ ਜਾ ਅਣੀ ਬੋਲਦੇ ਧਾਰ ਨੂੰ ਉਹਦੇ ਉੱਤੇ ਤੈਨੂੰ ਨੱਚਣਾ ਪਊਗਾ ਸਤਵੰਤੀ ਹੈ ਚੱਲ ਤੈਨੂੰ ਮਗਰੋਂ ਸਤੀ ਨਾ ਪਹਿਲਾਂ ਹੀ ਹੋ ਜਾ ਪਤੀ ਦੀ ਤਿਆਗੀ ਦੁੱਖ ਪਾਉਂਦੀ ਫਿਰਦੀ ਇੱਥੇ ਕਿਹਨੂੰ ਸ਼ਕਲ ਵਿਖਾਉਂਦੀ ਫਿਰਦੀ ਜਦੋਂ ਤੇਰੇ ਪਤੀ ਨੇ ਤੈਨੂੰ ਤਿਆਗਤਾ ਤੂੰ ਕਿਹਾ ਕਿਹਨੂੰ ਵਿਖਾਉਂਦੀ ਫਿਰਦੀ ਹੈ ਸਰੀਰ ਛੱਡਦੇ ਇਹ ਵੀ ਹੁਣ ਲਾਹ ਦੇ ਸਿਰ ਤੋਂ ਫਰਜ਼ ਤੂੰ ਸਤੀਆਂ ਦੇ ਵਿੱਚ ਹੋ ਜਾਏਗੀ ਦਰਜ ਤੂੰ ਇੱਥੇ ਆਉਣ ਜਾਣ ਦੀ ਮੁਕਾ ਕੇ ਡੱਚ ਜਾ ਬੈਠ ਕੇ ਸਿਖਾ ਕੇ ਅਗਨੀ ਚ ਮੱਚ ਜਾ ਫਿਰ ਇਹ ਫਲ ਭੋਗ ਦਾ ਕਰਮ ਮੰਦੇ ਦਾ ਕਰਮਾ ਮੰਗਿਆ ਕਰਕੇ 84 ਦੇ ਚੱਕਰ ਚ ਭੜਕਦਾ ਫਿਰਦਾ ਇਹ ਜਿਹੜਾ ਠਿੱਕਰਾ ਗੰਦਾ ਭਰਿਆ ਹੋਇਆ ਉਹਨੂੰ ਭੰਨ ਦੇ ਕਿਸੇ ਦੇ ਸਿਰ ਚਾੜ ਕੇ ਜੋਤੀ ਨਾਲ ਜੋਤੀ ਨੂੰ ਮਿਲਾ ਕੇ ਰਚ ਜਾ ਉਸ ਦੇ ਨਾਲ ਜਿਹੜੀ ਭਗਵਾਨ ਦੀ ਜੋਤੀ ਉਹਦੇ ਨਾਲ ਜੋਤ ਮਿਲਾ ਦੇ ਭਵਿੱਖ ਨੇ ਬੜੀ ਸਿੱਖਿਆ ਦਿੱਤੀ ਰਾਵਣ ਕਿ ਰਾਵਣ ਭਾਈ ਸਾਹਿਬ ਜੀ ਦੇਖੋ ਤੂੰ ਹੰਕਾਰ ਕਰਦਾ ਹੈ ਜਗਦੰਬੇ ਮਾਤਾ ਸੀਤਾ ਹੈ ਉਸ ਨੂੰ ਮੋੜ ਦੇ ਫਿਰ ਤੂੰ ਸਮਝ ਕਿ ਜਿਹੜਾ ਬਾਨਰ ਤੇਰੇ ਵਹਿੰਦਿਆਂ ਵਹਿੰਦਿਆਂ ਤੂੰ ਕਹਿੰਦਾ ਮੈਂ ਐਂ ਕਰ ਦੂੰ ਮੇਰੇ ਜਿਹੜੇ ਸੇਵਾ ਸਰਾ ਵਾਲਾ ਬਾਨਰਾਂ ਨੂੰ ਖਾ ਜਾਣਗੇ ਤੇਰੇ ਨੇਤਰਾਂ ਦੁਆਰੇ ਵੇਖ ਕੇ ਨਾਲੇ ਤਾਂ ਤੇਰਾ ਮੁੰਡਾ ਮਾਰ ਗਿਆ ਉਹਦਾ ਜਸੂਸ ਤੇ ਨਾਲੇ ਤੇਰੀ ਲੰਕਾ ਪੂਰ ਗਿਆ ਫਿਰ ਤੂੰ ਉਹਨੂੰ ਕੁਛ ਕਰਦਾ ਸ਼੍ਰੀ ਰਾਮ ਚੰਦਰ ਜੀ ਨੂੰ ਕਿਹਾ ਤੂੰ ਮਨੁੱਖ ਬਣਦਾ ਉਹ ਕੋਈ ਮਨੁੱਖ ਹੈ ਜਾਂ ਮਹਾਵੀਰ ਜੀ ਕੋਈ ਬਾਨਰ ਹੈ ਜਾਂ ਜਿਹੜਾ ਸੁਗਰੀਵ ਆ ਕੋਈ ਬਾਨਰ ਹੈ ਜਾਮਾ ਮੰਦ ਜਾਂ ਕੋਈ ਰਿੱਛ ਹੈ ਨਹੀਂ ਇਹ ਵੱਡੀਆਂ ਡਿਗਰੀਆਂ ਤੈਨੂੰ ਭੁਲੇਖਾ ਇਹ ਜਿੱਤਣ ਯੋਗ ਨਹੀਂ ਹੈ ਬਾਨਰ ਤੋਂ ਹੈ ਤੇ ਪੈ ਮਾਰ ਕੇ ਲੱਤ ਤੇਰੀ ਪ੍ਰਿਥਵੀ ਤਸਾ ਦੇਣਗੇ ਤੂੰ ਕਿਹੜੇ ਗੱਲ ਦੇ ਵਿੱਚ ਫਸਿਆ ਬੈਠਾ ਤੇਰੀ ਇਹ ਨੀਤੀ ਆ ਜਗਦੰਬੇ ਇਸ ਪਾਪ ਨੇ ਤੈਨੂੰ ਮਾਰ ਦੇਣਾ ਇਹ ਤੈਨੂੰ ਮਾਰ ਦੂੰ ਇਸ ਨੂੰ ਤੂੰ ਮੋੜ ਦੇ ਇੱਕ ਕਬੇਰ ਦੀ ਨੂੰਹ ਸੀ ਉਹਨੇ ਬੜੀ ਤਪੱਸਿਆ ਕਰੀ ਬੜੀ ਉਸ ਉੱਤੇ ਸ਼ਕਲ ਸੀ ਰਾਵਣ ਉਸ ਨੂੰ ਚਿੰਬੜਿਆ ਉਹ ਸਤਰੰਗੀ ਸੀ ਉਹ ਕਹਿਣ ਲੱਗੀ ਆ ਰਾਵਣ ਤੂੰ ਅਨੀਤੀਆਂ ਕਰਦਾ ਫਿਰਦਾ ਦੇਵਤਿਆਂ ਦੀਆਂ ਕਿੰਦਰਾਂ ਵਿਧਾਵਾਂ ਦੀਆਂ ਲੱਕੜੀਆਂ ਫੜ ਫੜ ਲੈਂਦੇ ਤੈਨੂੰ ਪਤਾ ਨੀ ਸਤਵੰਤੀ ਦੇ ਰਸ਼ ਦਾ ਜਾ ਜਦੋਂ ਤੈਨੂੰ ਮਰਿਆ ਕਿਸੇ ਸਤਵੰਤੀ ਨੇ ਫਰਾਂ ਕਰਨਾ ਤੂੰ ਉਹ ਸਮਾਂ ਤੇਰੇ ਤੇ ਆਇਆ ਪਿਆ ਬੜਾ ਸਮਝਾਇਆ ਫਿਰ ਉਹ ਫਲ ਭੋਗ ਦਾ ਕਰਮ ਮੰਦੇ ਦਾ ਭੰਨ ਭਰਾ ਠੇਕਰਾ ਪਿਸ਼ਾਬ ਕਰ ਦੇਦਾ ਜੋਤੀ ਨਾਲ ਜੋਤੀ ਨੂੰ ਮਿਲਾ ਕੇ ਰਚ ਜਾ ਬੈਠ ਕੇ ਚਿਖਾ ਤੇ ਅਗਨੀ ਦੀ ਮੱਚ ਜਾ ਪਿੱਛੋਂ ਤੇਰੀ ਕੋਈ ਯਾਦਗੀਰ ਬਣਦੀ ਯਾਦਗੀਰਾਂ ਦਾ ਮਗਰੋਂ ਬਣਦੀਆਂ ਕਿ ਕੋਈ ਕਰਮ ਕਰਕੇ ਉਹ ਖਾ ਲਏ ਸੀਤਾ ਰਘਵੀਰ ਬਣ ਜਾਈ ਮੈਂ ਸਰੀਰ ਛੱਡਦਾ ਸਤੀ ਹੋ ਜਾ ਕੋਈ ਸਮਾਂ ਲੱਕੜਾਂ ਚੁਗਦੀ ਚੁਗਦੀ ਰਹੀ ਮੈਂ ਚਿੱਤ ਚ ਆ ਜੇ ਕਿ ਤੇਰਾ ਦਿਲ ਬਦਲ ਜੇ ਕੋਈ ਕਰ ਆ ਪਰਵਤ ਦਾ ਜਿਹੜਾ ਉੱਚਾ ਖਰੋਤਾ ਤੂੰ ਸਰੀਰ ਹੀ ਛੱਡਣਾ ਇਹਦੇ ਤੇ ਚੜ ਕੇ ਹੇਠਾਂ ਨੀਚੇ ਗੰਗਾ ਬਣਦੀ
गंगा दे विच छाल मार के शरीर छड़ दे तां सीता दुबली होई गर्भवती डिगदी रहिंदी उस पर्वत दे उत्ते चढ़दी है छाल मार दी तैयारी करदी है। पासे ऋषि वाल्मीकि जी दी कुटिया है जिसका नाम नचकेतनी बंधन है और नगा पैंदी ऋषि दे वी कोई गर्भवती इसकी सतवंती नदी छाल मार के मरदी है सीता तैयार हुई तो ऋषि की आवाज आती है देखा भला कैसे डिगदी रहिंदी जा चढ़ी ऊंचा बात बखनाला सरता रही तजने लगी ओ दुखी सी बेचारी जानवर ने लगी उच्चे था खड़ो के छाल मारने लगी ते गलो की ऋषि दसाई है पिछो वाल्मीकि दी आवाज आई है ऐसा क्यों कहवा लग पी कहर तू देखी छाल मार जे अजे ठहर तू चित विच की बजाई पाई है पिछो वाल्मीकि दी आवाज आई है ओ तेरा चेहरा चमके समान ससी दे बड़े पाप हुंदे कीती खुद कशी दे बहुत गरी बेदा दे बड़ाई है पिछो वाल्मीकि दी आवाज आई है जिन्होंने सारा ब्रह्मंड है सारा ब्रह्मंड है तेनू वेदना ही नू लगा ता दंड भी करुणा काई है पिछो वाल्मीकि दी आवाज आई है ऋषि ने बुलाई तीर तेरे पेट विच महाशूर वीर राम सासू इस दी लड़ाई है पिछो वाल्मीकि दी आवाज आई है ओ बन विच कैसे बिवता सहारी तू ऋषि तेरे मुख पर उदासी छाई है पिछो वाल्मीकि दी आवाज आई है कखां कान्हां दी ऐसी प्रेम से बनी ऋषि राज लै गया है कुटिया बनी गोपाल सिंह लियान की बहाई है ओ लियान की बहाई है पिछो वाल्मीकि दी आवाज आई है ऋषि कहना बेटी ठहर कितने छाल ना मार दी तेरा चेहरा चमके समान ससी दे बड़े पाप हमने कीती खुदकशी दे असी बहुत करी वेदां ते पढ़ाई आप दिया बात मुकाब करना इहदा मरना ये महा ही पाप है काप नाला काप करना वेखी छाल मार जी तेरा चेहरा तो बेटी चंद्रमा के समान चमकदा है कोले आके ऋषि ने बधाई तीर है तेरे पेट विच महाशूरवीर हो राम साथ हो गए इसकी लड़ाई जिन्हें तेन बनवास दिता है तेरे पेट में जो बच्चा है ये तुम्हारा बदला लगेगा राम के साथ राम के प्राण है लड़ूगा लड़का रचिया जिन्हों ने सारा ब्रह्मंड है तेन वेगना ही लगाता बनता उसकी सहायता भी करूंगा भाई ने जा उसकी सहायता नहीं करनी किसी ने नारद ने आखना जिस तरह का नारद कहना तू मैंने इसी पिछे भड़काया जा इसी पिछे बन बन में भड़कना फिरेगा जेड़े बंद समझ के कुछ शायदा मेरे मूह आया बंदर ने छपना तरी सहते नहीं कहते भगवान के शराब ना ही बन पाते नारद शराब ना भगवान पंच फिर दे फिर नारद जी कित आ गए भगवान पंचपटी से बैठे नार मैं कह विष्णु अवतार नार जगदम्बे लक्ष्मी का अवतार कैसे जगह के झूले बनाए बनवासी कपड़े पहने सौरा दुष्टा तू कह जा बचन कहता तू इन्हों तू बचना तेरे बचन के नाल ही बनवास करते फिर दे फिर स्त्री के योग भी फिर दे महाराज हमारी गलती हो गई नार जी चरना पर गिरे महाराज मैं मेरी जबान पर थोड़ी कीचड़ गया मेरी गलती भी मेरे बचना के नाल तुम बनवास करते फिर भगवान राम कहते नारद तू ठीक ही आ
ਸਾਡਾ ਆਖੀ ਦਾ ਕੋਈ ਬੱਚਾ ਉਹ ਸੜਕ ਨੂੰ ਹੱਥ ਪਾਉਂਦਾ, ਉਸਦੇ ਮਾਪੇ ਰੋਕਦੇ ਆ ਵੀ ਇਸਦੇ ਡੰਗ ਨਾ ਮਾਰੇ, ਜਾਂ ਕੋਈ ਹੋਰ ਸ਼ਹਿਰ ਦੇ ਬੱਚੇ ਨੂੰ ਕਹਿੰਦੀ ਜਾਂ ਪਾਣੀ 'ਚ ਡੁੱਬਦਾ, ਉਹ ਬੇਸਮਝ, ਉਸ ਨੂੰ ਮਾਤਾ ਪਿਤਾ ਬਚਾਉਂਦੇ। ਸਾਡਾ ਹੱਕ ਸੀ, ਉਹ ਤੂੰ ਕਾਮ ਦੇ ਸਮੁੰਦਰ ਵਿੱਚ ਡੁੱਬਦਾ ਸੀ, ਐਸਾ ਮਹਾਰੀ ਸੀ, ਫਿਰ ਤੂੰ ਮੇਰਾ ਵਿਆਹ ਹੋ ਜਾਣਗਾ, ਆ ਵਿਆਹ ਹੋਇਆ ਸਾਡਾ ਵੇਖ ਲਓ, ਅਸੀਂ ਵਿਆਹ ਕਰਾਇਆ, ਬਾਬੇ ਵਿੱਚ ਬਲ ਬਲ ਰੋਲਦੇ ਫਿਰਦੇ ਸਾਡੀ ਇਸਤਰੀ ਕੋਈ ਲੈ, ਅਤੇ ਤੈਨੂੰ ਇਸ ਦੁੱਖ ਦਾ ਨਹੀਂ ਪਤਾ, ਤੈਨੂੰ ਉਹ ਰੋਕਿਆ ਸੀ ਅਸੀਂ, ਹੋਰ ਕੋਈ ਤੇਰਾ ਵਿਆਹ ਹੋਣਾ ਨਹੀਂ ਹਟਾਇਆ ਅਸੀਂ, ਤੇਰੇ ਬੰਦ ਦਾ ਮੁੱਖ ਲਾਇਆ, ਅਸੀਂ ਪਿਤਾ ਦੇ ਸਮਾਨ ਤੂੰ ਬੱਚਿਆਂ ਦੇ ਸਮਾਨ ਤੂੰ ਬੇਸਮਝ ਸੀ, ਇਸ ਕੰਮ 'ਚ ਫਸਲਾਂ ਨਹੀਂ, ਅਸੀਂ ਤੈਨੂੰ ਹਟਾਇਆ, ਇਸ ਵਾਸਤੇ ਵੀ ਤੂੰ ਸਾਨੂੰ ਬਚਨ ਕਹੇਗਾ, ਤਾਂ ਅਸੀਂ ਉਹ ਬਨਵਾਸ ਕਰਦੇ। ਰਿਸ਼ੀ ਰਾਜ ਦੀ ਇੱਕ ਮਹਾਂ ਦੂਸਰੀ ਖਦਾਈ, ਉਹਨੇ ਕਹਿਤਾ ਵਾਲਮੀਕਿ ਨੇ, ਜਾ ਉਸ ਰਾਮ ਦੀ ਕਿਸੇ ਨੇ ਸਹਾਇਤਾ ਹੀ ਨਹੀਂ ਕਰਨੀ, ਚੱਲ ਬੇਟੀ ਮੇਰੇ ਅਸਥਾਨ ਦੇ ਉੱਤੇ, ਮੈਨੂੰ ਵੀ ਖੁੰਦ ਭਗਵਾਨ ਦੇ ਉੱਤੇ, ਬਹੁਤ ਚੰਗੀ ਕੁੱਲੀ ਕੱਖਾਂ ਦੀ ਬਣਾਈ ਹੈ, ਪਿੱਛੋਂ ਵਾਲਮੀਕ ਦੀ ਆਵਾਜ਼ ਆਈ ਹੈ, ਕੱਖਾਂ ਕਾਨੀਆਂ ਦੀ ਐਸੇ ਪ੍ਰੇਮ ਸੇ ਬੰਨੀ, ਰਿਸ਼ੀ ਰਾਜ ਲੈ ਗਿਆ ਕੁਟੀਆ ਬਣੀ, ਅਕਬਾਲ ਸਿੰਘ ਲਿਆ ਕੇ ਬਹਾਈ, ਐਸੀ ਕੁਟੀਆ ਬਣੀ, ਮੰਨ ਲਓ ਬੈਕੁੰਠ ਲੋਕ ਹੈ ਜਿਹੜਾ ਉਹ ਮੁਕਾਬਲਾ ਨਹੀਂ ਕਰ ਸਕਦਾ, ਸੀਤਾ ਬੈਠੀ ਹੈ, ਨਾਨਾ ਤਰ੍ਹਾਂ ਦੇ ਫਲ ਲੱਗੇ ਹੈ, ਇੱਕ ਫਲਵਾਰੀ ਦਾ ਸੈਰ ਕਰਦੀ ਹੈ ਅਤੇ ਫਲ ਫੁੱਲ ਤੋੜ ਕੇ ਖਾਂਦੀ ਹੈ, ਰਿਸ਼ੀ ਰਾਮਾਇਣ ਪੜ੍ਹਦੇ ਆ ਅਤੇ ਆ ਕੇ ਜਨਾਵਰ ਸੁਣਦੇ ਆ, ਦੇਖਾਂ ਭਲਾ ਬੈਠ ਗਈ ਕੁਟੀਆ ਵਿਖੇ ਹੋਇਆ ਮੁਨੀ ਸਹਾਇਤਾ, ਅਦਭੁਤ ਕੁਟੀਆ ਰਿਸ਼ੀ ਦੇ ਹੈ ਦੇਖਣ ਦੇ ਲਾਇਕਾ, ਹੋ ਸੀਤਾ ਖੁਸ਼ ਹੋ ਗਈ ਹੈ ਜਦੋਂ ਦੇਖਿਆ ਫਿਰ ਇਸ ਥਾਂ ਏ, ਇੱਕ ਪਾਸੇ ਸਵਰਗ ਬਣਿਆ ਦੂਜੇ ਪਾਸੇ ਵੀ ਆਬਾਨ ਹੈ, ਉਹ ਜੋਗੀ ਦੇ ਚਰਨਾਂ ਤੇ ਮਸਤ ਗਲਾਉਂਦੀ ਜਨਕ ਦੁਲਾਰੀ, ਬਰਨੀ ਫਿਰ ਜਾਂਦੀ ਨਾ ਐਸੀ ਸੁੰਦਰ ਹੈ ਬਲਵਾਰੀ, ਕਣ ਸ੍ਰੀ ਫਲ ਦੇ ਕਿਤੇ ਮੌੜ ਸ੍ਰੀ ਕਚਨਾ ਰਹਿ, ਕਰ ਲਈਏ ਦਰਸ਼ਿਓ ਦਾ ਜਾਣੀ ਆਉਂਦੀ ਬੜੀ ਬਹਾਰ, ਐਸੇ ਬੂਟੇ ਹੈ ਪਿਛਲੀ ਟੁੱਟ ਜੇ ਦੇਖ ਬਿਮਾਰੀ, ਬਰਨੀ ਫਿਰ ਜਾਂਦੀ ਨਾ ਐਸੀ ਸੁੰਦਰ ਹੈ ਬਲਵਾਰੀ, ਐਸੇ ਫਲ ਲੱਗੇ ਹੈ ਕਿਤੇ ਟਸਕੇ ਪਏ ਅੰਗੂਰ, ਹਰ ਵੇਲੇ ਵੇਲਾ ਤੇ ਪੈਂਦੀ ਠੰਡੀ ਠੰਡੀ ਪੂਰ, ਆਗਿਆ ਪਾਮੁਨੀ ਵਰਦੀ ਉਹ ਕਰਦੀ ਸਾਰਸੀਆਂ ਸੁਕੁਮਾਰੀ, ਬਰਨੀ ਫਿਰ ਜਾਂਦੀ ਨਾ ਐਸੀ ਸੁੰਦਰ ਹੈ ਬਲਵਾਰੀ, ਐਸੇ ਫਲ ਲੱਗੇ ਹੈ ਉੱਤੇ ਪਕਸ਼ੀ ਬਹਿ ਬਹਿ ਫੁੱਲਣ, ਬੜੀ ਠਾਠ ਬਗੀਚੇ ਦੀ ਵਿੱਚ ਤਾਂ ਕੋਲਾਂ ਕੂ ਕੂ ਬੋਲਣ, ਉੱਤੋਂ ਜਾਂਦੇ ਮਾਰੋ ਵਧਾਰੀ, ਬਰਨੀ ਫਿਰ ਜਾਂਦੀ ਨਾ ਐਸੀ ਸੁੰਦਰ ਹੈ ਬਲਵਾਰੀ, ਜਦੋਂ ਰਿਸ਼ੀ ਰਮਾਇਣ ਪੜੇ ਬਣਦੇ ਸੁਣਦੇ ਸਵੀ ਜਨਾਵਰ, ਸਿੰਘ ਦੋਵਾਂ ਵਿੱਚ ਬੈਠੇ ਨਾ ਫਿਰ ਝਾਕ ਲੈਣ ਦੀ ਪਾਵਰ, ਤੇ ਤੂਗਿਆਂ ਦੀ ਹੋਈ ਉੱਥੇ ਪਈ ਪ੍ਰੇਮ ਦੀ ਯਾਰੀ, ਬਰਨੀ ਫਿਰ ਜਾਂਦੀ ਨਾ ਐਸੀ ਸੁੰਦਰ ਹੈ ਬਲਵਾਰੀ, ਉਹ ਸੱਪਾਂ ਵਿੱਚ ਗੜ ਰਹੇ ਬੈਠੇ ਲਗੜ ਤੋਤਿਆਂ ਨਾਲ, ਉਹ ਜਗ੍ਹਾ ਧਰਮ ਧਰਤੀ ਭੁੱਲ ਗਏ ਲੜਨ ਭਿੜਨ ਦਾ ਖਿਆਲ, ਉਹ ਸਭ ਬਣੇ ਜਿਗਿਆ ਖੂਜੀ ਉੱਥੇ ਆਉਂਦਾ ਨਹੀਂ ਹੰਕਾਰੀ, ਬਰਨੀ ਫਿਰ ਜਾਂਦੀ ਨਾ ਐਸੀ ਸੁੰਦਰ ਹੈ ਬਲਵਾਰੀ, ਬਸ ਕਰਿਆ ਕਮਾਲ ਸਿਆਂ ਇਹ ਹੁਣ ਦੂਰਾ ਸ਼ੰਦ ਮਕਾ ਦੇ, ਮੁਨੀਵਰ ਦੀ ਕੁਟੀਆ ਤੇ ਹੁਣ ਤੂੰ ਲੱਭਦਾ ਜਨਮ ਕਰਾ ਦੇ, ਉਹ ਤੇਰੀ ਇਹ ਕਵਿਤਾ ਤੇ ਉਹ ਸੰਗਤ ਹੋ ਜੂਗੀ ਕੁਛ ਸਾਰੀ, ਸੰਗਤ ਹੋ ਜੂਗੀ ਕੁਛ ਸਾਰੀ, ਬਰਨੀ ਫਿਰ ਜਾਂਦੀ ਨਾ ਐਸੀ ਅਦਭੁਤ ਹੈ ਬਲਵਾਰੀ, ਕਿਤੇ ਦਾਖਾਂ ਲੰਘਦੀਆਂ ਕਿਤੇ ਲੌਂਗ ਲੱਗੇ ਹੈ, ਕਿਤੇ ਲੈਚੀਆਂ ਲੱਗੀਆਂ, ਕਿਤੇ ਕੇਲੇ ਲੱਗੇ ਹੈ, ਕਿਤੇ ਸੰਤਰੇ ਲੱਗੇ ਹੈ, ਰਾਏ ਕੇਤਕੀ ਚਮੇਲੀ ਭਗਵਾਨ ਨੇ
हनुमान के पंथ हरियाल भी नहीं लिखा है। वह अगर लक्ष्मण संग पूछे कम लम कौन देखी सी या कानन तर कुली कर नहीं तो कम करा चाहता मन उसने तीन शास्त्र लाए वराग शक्ति भी बनाया सार्थकता भी बनाई और हनुमान नाथ बनाया। वह अगर लक्ष्मण संग पूछे कम लम कहो देखी सी या कानन तर कुली कर पूछते तो भगवान उन्हें मिलशा नहीं पापा दरसा लड़ा दूजा केस की चमेली जाओ लक्ष्मण संग पूछे कमल कदम कहू देखी सी या कानन तरकुली कनक की चंदमुखी पिक बहनी सुंदर कुरंग नैनी कदली जा जंग कट केहर कनक की श्री फल अरोज ते मनोज की आवार शब्द देहे यही केस बहा उपमा कनक की केत की चमेली राय वेल है अकेली को संज न सहेली देखी जान की जनक की। ऐसा कब करा भगवान का भाव से तो सीधा नहीं पर कहता लक्ष्मण संग पूछे कमल कदम कहो लक्ष्मण के नाम कहता कदम्बा वृक्षा भगवान पूछते हैं देखी सिया कानन तरकुली कनक की ओ कानन बाण सीता कितने जानी दे के उनकी तरकुली तरकुली माने वेल जिम्मे स्योमे की वेल होनी इस तरह की मेरी कितने सीता तो नहीं जानी देखी फिर कैसे चंदमुखी पिक बहनी चंद्रमा जैसी मुख वाली पिक कोल जैसी आवाज वाली चंदमुखी पिक बहनी सुंदर पुरंग नैनी मिर्ग जैसी नेताली चंदमुखी पिक बहनी सुंदर पुरंग नैनी कदली जा जंग कट केहर कनक की कदली जैसी जंगा वाली शेर जैसे लत वाली कित सीता नहीं जाती देखी चंदमुखी पिक बहनी सुंदर कुरंग नैनी कदली जा जंग कट केहर कनक की श्री हर अरोज ते मनोज दिया वारिशा देह अभी केस पहा उपमा धनक की सेलियां की गिराई का तर्क दाता केत की चमेली राय वेल है अकेली को ऐ केत की चमेली राय एक तीन वेला बाग दियां सरदार है जैसे तुसी बाग दे विच कोई वेल है सुंदर की है नहीं वैसे स्त्रियां तो हमारी सीता केत की चमेली राय वेल है अकेली को समझना सहेली देखी जान की जनक की उदे नाल कोई संग सहेली नहीं है अकेली है किते मेरी सीता बन जाती तो नहीं देखी चंप कबल कहो फिर गया बन के कुरंग में महाकुरंग कीनो अब कहां सुख देनी सी या कहूं सुध आए दे कारे तिक बहनी पिक बहनी हकी होए सुध कंज मुखी खांजरी नैन को बताए दे अहराज हंस हंस गवनी गवन कीनो पौन अंग दास नैक इत हूं पठाए दे चंपक बालन कहू देखी सुनी चंपक कुदंब बने आज अब जान की बताए मैं फिर के हम बन के कुरंग में महाकुरंग की नो अब भगवान ने मैं तो कंगाल होया फिर बन च क्यों मेरे प्यो ने कहता मेरे को कुछ नहीं तो वह कुछ साडे नालों भी कंगाल टकरिया साडिया कंगालों दी चीजा चक के लै गया वो साडे नाल कंगाल ही होया जो कंगालों दी चीजा सीधा चला के लै गया बन के कुरंग में महाकुरंग की नो अब कहां सुख देनी सी या कहां शोध आए दे मेरे सुखा देने वाली जी सीता है वो शुभ मानी कोई खबर मैं दे सकता कारे पिक बहनी पिक बहनी हूं की होए से ऐ काले रंग वाली पिक कोयल जिम्मे तेरा आवाज है वैसे सीता का कारे पिक बहनी हूं की होए शुभ खंज मुखी खंज मुख खंजरी नैन को बताए दे खंजरी मोले ने कहा तेरे जैसे नहीं मच्छी के वे मोले ने या मिर्ग ने अहोराज हंस हंस गवनी गवन की हंसा ने पूछते भगवान मन अहोराज हंस हंस गवनी गवन की जैसे तू भ्रमण करता पृथ्वी की वैसे हमारी सीता चली गई कि गवन करती तेने देखी अहोराज हंस हंस गवनी गवन की नो पाने अंग वास मैं कि तू बिठाए दे भगवान कहते आप पावन देवता सीता के अंगा की जी वास है पठाए मैंने साढ़े ही कल दी सानू पता लग इधरले पासे साडी सीता कोई लै गया चले जाए चंपक वर्ण कहूं देखी सुनी चंपक कुदंब बने आज अब जान की बताए दे चंपक चंबे कहिंदा जैसे तेरे फुल सोने वैसे वर्ण मेरी सीता वर किते सीता तो नहीं जानी देखी केत की चमेली राय केत की चमेलियां राय नाना तरह के ऋषि के द्वारे ते लगी हैं जो ऋषि रामायण पढ़े बनते सुनते सभी जनावर
ਸਿੰਘ ਗਊਆਂ ਵਿੱਚ ਬੈਠੇ ਨਾ ਫਿਰ ਝਾਕ ਲੈਣ ਦੀ ਭਾਵ ਬਿੱਲੀਆਂ ਤੇ ਚੂਹਿਆਂ ਦੀ ਉੱਥੇ ਪਈ ਪ੍ਰੇਮ ਦੀ ਯਾਰੀ ਵਰਨੀ ਫਿਰ ਜਾਂਦੀ ਨਾ ਐਸੀ ਸੁੰਦਰ ਹੈ ਫਲਵਾਰੀ। ਇੱਕ ਸ਼ੀਂਹ ਦਾ ਬੱਚਾ ਆ ਕੇ ਵੱਗ ਚ ਵੜ ਜੇ ਸ਼ੇਰ ਸਾਰੀਆਂ ਗਾਈਆਂ ਮਾਰ ਦੇ। ਉਹ ਰਾਮਾਇਣ ਚ ਸ਼ਕਤੀ ਆ ਵਿੱਚੇ ਸ਼ੇਰ ਬੈਠੇ ਵਿੱਚੇ ਗਾਈਆਂ ਬੈਠੀਆਂ ਵਿੱਚੇ ਲਗਰ ਬੈਠੇ ਵਿੱਚੇ ਤੋਤੇ ਬੈਠੇ ਵਿੱਚੇ ਬਿੱਲੀਆਂ ਬੈਠੀਆਂ ਵਿੱਚੇ ਚੂਹੇ ਬੈਠੇ ਵਿੱਚੇ ਸਰਪ ਬੈਠੇ ਆ ਵਿੱਚੇ ਗੱਲ ਜੀ ਬੈਠੇ ਉਹਨਾਂ ਦੀ ਆਪਸ ਵਿੱਚ ਦੁਸ਼ਮਣੀ ਹੈ। ਭਗਵਾਨ ਦਾ ਵਾਹਨ ਤੋਂ ਗੱਲ ਹੈ ਤੇ ਸ਼ੰਕਰ ਜੀ ਦੇ ਗੱਲ ਸ਼ੇਸ਼ ਨਾਲ ਜੀ ਮੈਂ ਜਟਾ ਜਟਾ ਕਟਾ ਸਬਰਮ ਬਰਮਨ ਨਿਰਜੀਰੀ ਵਲੋ ਨਵੀ ਚ ਵੱਲਰੀ ਬਰਾਜਮਾਨ ਮੁਰਧਨੀ ਤਗਾ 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 ਜਲੰਦ ਲਾਭ ਪੱਟ ਪਾਵ ਕੇ ਕਿਸ਼ੋਰ ਚੰਦਰ ਸ਼ੇਖਰ ਹੈ ਰਤੀ ਪ੍ਰਤੀਸ਼ਮ ਸ਼ਿਵਤਾਂਡਵ ਤਾਂ ਸ਼ੇਸ਼ ਨਾਗ ਜੀ ਗੱਲ ਦੇ ਵਿੱਚ ਪਾਏ ਨੇ। ਉਹ ਵਿਸ਼ਨੂੰ ਭਗਵਾਨ ਜੀ ਮੰਨਾਂ ਮੈਲਾ ਦਾ ਵਾਹਨ ਹੈ ਗੱਲ ਉਹ ਸ਼ੇਸ਼ ਨਾਗ ਜੀ ਫਕਾਲ ਮਾਰ ਲੱਗਿਆ ਵੀ ਸਾਡੇ ਘਰ ਚ ਆ ਗਿਆ ਮੈਂ ਇਹਦਾ ਹਜ਼ਾਰ ਲਾਹ ਮੇਰਾ ਦੁਸ਼ਮਣ ਹੈ। ਤਾਂ ਫਿਰ ਜਨਮ ਨੇ ਕਿਹਾ ਸਥਾਨ ਪ੍ਰਧਾਨ ਬਲਨ ਸਥਾਨ ਅਸਥਾਨੇ ਸਤੇ ਕਿਆ ਪੁਰਸ਼ੋ ਨਾ ਸੂਰਾ ਜਾਣਾ ਵੀ ਨਾਗਿੰਦਰੰ ਤਬ ਪ੍ਰਭਾਵੰ ਕੰਠੇ ਸਤੀ ਗਰਜਦਾ ਸ਼ੰਕਰਾ ਅਸਥਾਨ ਪ੍ਰਧਾਨ ਨਹਿ ਬਲਨ ਸਥਾਨ ਆਪਦੇ ਸਥਾਨ ਦੇ ਉੱਤੇ ਬੈਠਾ ਕੋਈ ਕਿਸੇ ਨੂੰ ਲੰਗਾ ਮਾਰਦਾ ਜਾਂ ਖੋਟਾ ਸ਼ਬਦ ਕਹਿੰਦਾ ਉਹ ਪ੍ਰਧਾਨ ਪੁਰਸ਼ ਨਹੀਂ ਹੁੰਦਾ ਗੱਲ ਕਹਿੰਦਾ ਜਾਣਾ ਵੀ ਨਾਗਿੰਦਰੰ ਤਬ ਪ੍ਰਭਾਵੰ ਮੈਂ ਤੇਰੇ ਮੈਂ ਜਾਣਦਾ ਤੈਨੂੰ ਤੂੰ ਨਾਕਾ ਦਾ ਇੰਦਰਾ ਜਾਣ ਰਾਜਾ ਤੇਰੇ ਭਰਾ ਪ੍ਰਭਾਵ ਨੂੰ ਮੈਂ ਜਾਣਦਾ ਸਵਾਲ ਕੰਠੇ ਸਤੀ ਗਰਜਤਾ ਸ਼ੰਕਰਾ ਤੂੰ ਸ਼ੰਕਰ ਦੇ ਕੰਠ ਦੇ ਵਿੱਚ ਪਾਇਆ ਹੋਇਆ ਗਰਜਣਾ ਕਰਦਾ ਤੇ ਫਿਰ ਇਸ ਨੂੰ ਛੱਡ ਦੇ ਸ਼ਿਵਜੀ ਬੈਠ ਰਹੇ ਹੁੰਦੇ ਇੱਥੇ ਮੈਂ ਵਿਸ਼ਨੂੰ ਬੈਠ ਰਿਹਾ ਮੈਂ ਆਪ ਕਲਾਸ ਤੈਨੂੰ ਹਾਂ ਸਮਝਦਾ ਮਿਲਾ ਉਹ ਵਿੱਚ ਗੱਲ ਬੈਠਾ ਵਿੱਚੇ ਸ਼ੇਸ਼ ਨਾਗ ਜੀ ਬੈਠੇ ਆ ਉਹਨਾਂ ਨੂੰ ਵੈਰ ਭਾਵ ਨਹੀਂ ਹੁੰਦਾ ਤਾਂ ਇਹ ਤੇ ਸਮਾਂ ਆ ਗਿਆ ਬੱਚਾ ਪੈਦਾ ਹੋਣ ਦਾ ਮਾਤਾ ਦੇ 10 ਮਹੀਨੇ ਹੋ ਗਏ ਤਾਂ ਬਾਲਮੀ ਜੀ ਕੋਲ ਰਹਿੰਦੀ ਹੈ ਤਾਂ ਬੱਚਾ ਪੈਦਾ ਹੋ ਗਿਆ ਸ਼ਿਆਮ ਰੰਗ ਦਾ ਭਗਵਾਨ ਦਾ ਵੀ ਸ਼ਿਆਮ ਰੰਗ ਦਾ ਜਦੋਂ ਵੀ ਅਵਤਾਰ ਹੁੰਦੇ ਆ ਭਗਵਾਨ ਵਿਸ਼ਨੂੰ ਹੋਣ ਜਾਂ ਕ੍ਰਿਸ਼ਨ ਹੋਣ ਉਹਨਾਂ ਦਾ ਰੰਗ ਸ਼ਿਆਮ ਹੁੰਦਾ ਤੇ ਸ਼ੇਸ਼ ਅਵਤਾਰ ਜਦੋਂ ਹੋਣਗੇ ਗੋਰੇ ਹੁੰਦੇ ਲਕਸ਼ਮਣ ਗੋਰਾ ਸੀ ਬਲਭੱਦਰ ਜੀ ਗੋਰੇ ਸੀ ਤਾਂ ਲੜਕਾ ਪੈਦਾ ਹੁੰਦਾ ਤੇ ਰਿਸ਼ੀ ਉਹਦਾ ਨਾਮ ਰੱਖਦਾ ਰਿਸ਼ੀ ਨੂੰ ਬੜੀ ਖੁਸ਼ੀ ਹੁੰਦੀ ਹੈ ਉਹ ਬੱਚੇ ਨੂੰ ਚੱਕ ਚੱਕ ਕੇ ਖਿਡਾਉਂਦਾ ਮਾਤਾ ਪਾਲਣਾ ਕਰਦੀ ਹੈ ਦੇਖਾਂ ਭਲਾ ਕੈਸੀ ਮਹਾ ਰਿਸ਼ੀ ਦੀ ਜਗਾ ਦੇ ਕਰਦੀ ਹੈ ਸ਼ਬਾਰਾ ਸੁਣੋ ਸੁਣੋ ਕਿਉਂ ਪ੍ਰੇਮ ਸੇ ਜਨਮੇ ਲਵੇ ਵਤਾਰਾ ਉੱਤੇ ਇੰਤਜ਼ਾਮ ਸੀ ਬਾਤ ਸ਼ਤਨ ਉਹ ਬਾਤ ਸ਼ਤਨ ਮਾਤਾ ਹੇਠਾਂ ਵਿਛਿਆ ਵਿਛਾਉਣਾ ਪੱਤਾਂ ਦਾ ਉਹ ਵਿਛਾਉਣਾ ਪੱਤਾਂ ਦਾ ਕਹਿੰਦਾ ਹੈ ਜਹਾਰ ਉਹਦੇ ਅੰਗ ਅੰਗ ਦਾ ਉਹਦੇ ਅੰਗ ਅੰਗ ਦਾ ਉਹ ਬੱਚਾ ਪੈਦਾ ਹੋ ਗਿਆ ਸ਼ਿਆਮ ਰੰਗ ਦਾ ਉਹ ਸ਼ਿਆਮ ਰੰਗ ਦਾ ਉਹ ਮਾਤਾ ਪ੍ਰੇਮ ਨਾਲ ਹੈ ਚੰਗਾਉਂਦੀ ਦੁੱਧੀਆਂ ਉਹ ਚੰਗਾਉਂਦੀ ਦੁੱਧੀਆਂ ਉਸ ਵੇਲੇ ਫਿਰ ਜੀ ਖਿਡਾਉਂਦੀ ਦੁੱਧੀਆਂ ਉਹ ਚੰਗਾਉਂਦੀ ਦੁੱਧੀਆਂ ਮਾਤਾ ਨੂੰ ਸਭ ਪੁੱਤਰਾਂ ਦੇ ਤੰਗ ਉਹ ਪੁੱਤਰਾਂ ਦੇ ਤੰਗ ਉਹ ਬੱਚਾ ਪੈਦਾ ਹੋ ਗਿਆ ਸ਼ਿਆਮ ਰੰਗ ਉਹ ਸ਼ਿਆਮ ਰੰਗ ਜਗ ਜਨਨੀ ਮਨਾਉਂਦੀ ਰੂਠੇ ਨੂੰ ਉਹ ਮਨਾਉਂਦੀ ਰੂਠੇ ਨੂੰ ਉਹ ਮੁੱਖ ਵਿੱਚ ਚੁੰਘਦਾ ਪਕੜ ਗੂਠੇ ਨੂੰ ਉਹ ਪਕੜ ਗੂਠੇ ਨੂੰ ਮਾਤਾ ਨੂੰ ਸਭ ਪੁੱਤਰਾਂ ਦੇ ਟੰਗਦਾ ਉਹ ਪੁੱਤਰਾਂ ਦੇ ਟੰਗਦਾ ਉਹ ਬੱਚਾ ਪੈਦਾ ਹੋ ਗਿਆ ਸ਼ਿਆਮ ਰੰਗ ਦਾ ਉਹ ਸ਼ਿਆਮ ਰੰਗ ਦਾ ਪੁੱਤਰ ਦਾ ਬਹੁਤ ਮਾਈ ਨੂੰ ਉਹ ਬਹੁਤ ਮਾਈ ਨੂੰ ਉਹ ਦੇਖੀ ਜਾਈਏ ਨੈਣਾਂ ਦੀ ਸੁੰਦਰ ਤਾਈ ਨੂੰ ਉਹ ਸੁੰਦਰ ਤਾਈ ਨੂੰ ਇਸ ਘਰ ਪਿੱਤੇ ਜੋ ਪਿਆਲਾ ਭੰਗਦਾ ਜੀ ਹੈ ਪਿਆਲਾ ਭੰਗਦਾ ਉਹ ਬੱਚਾ ਪੈਦਾ ਹੋ ਗਿਆ ਸ਼ਿਆਮ ਰੰਗ ਦਾ ਉਹ ਸ਼ਿਆਮ ਰੰਗ ਦਾ ਸੀਤਾ ਕੋਲੋਂ ਫੜ ਕੇ ਖਿਡਾਉਂਦਾ ਹੈ ਰਿਸ਼ੀ
ਉਹ ਖਵਾਉਂਦਾ ਹੈ ਰਿਸ਼ੀ ਕਿਤੇ ਕੰਧ ਮੂਲਾ ਨੂੰ ਲਿਆਉਂਦਾ ਹੈ ਰਿਸ਼ੀ ਉਹ ਛਕਾਉਂਦਾ ਹੈ ਰਿਸ਼ੀ ਲੱਗਦਾ ਫਿਰ ਬਣੂਗਾ ਪਮੂਕਾ ਜੰਗਨਾ ਦੀ ਹੈ ਪਮੂਕਾ ਜੰਗਨਾ ਉਹ ਬੱਚਾ ਪੈਦਾ ਹੋ ਗਿਆ ਸ਼ਿਆਮ ਰੰਗ ਦਾ ਉਹ ਸ਼ਿਆਮ ਰੰਗ ਦਾ ਉਹ ਜੰਗ ਚ ਰੁਦਰ ਪੀਓ ਕਹਿਰਾਂ ਦਾ ਬੜਾ ਹਾਂਜੀ ਕਹਿਰਾਂ ਦਾ ਬੜਾ ਨਾਲੇ ਮਜ਼ਬੂਤ ਹੱਥਾਂ ਪੈਰਾਂ ਦਾ ਬੜਾ ਹੱਥਾਂ ਪੈਰਾਂ ਦਾ ਬੜਾ ਉਹ ਦੇਖੀ ਕੋਈ ਆਗ ਸ਼ੂਰਮਾਨੀ ਖੰਗਦਾ ਉਹ ਸ਼ੂਰਮਾਨੀ ਖੰਗਦਾ ਉਹ ਬੱਚਾ ਪੈਦਾ ਹੋ ਗਿਆ ਸ਼ਿਆਮ ਰੰਗ ਦਾ ਉਹ ਸ਼ਿਆਮ ਰੰਗ ਦਾ ਇਕਬਾਲ ਸਿੰਘਾ ਹੋ ਗਿਆ ਸ਼ਿਆਰ ਤੂੰ ਹੋ ਗਿਆ ਸ਼ਿਆਰ ਤੂੰ ਉਹ ਗੁੰਦ ਕੇ ਵਿਖਾ ਦੇ ਕਵਿਤਾ ਦਾ ਹਾਰ ਤੂੰ ਕਵਿਤਾ ਦਾ ਹਾਰ ਤੂੰ ਉਹ ਬੜਾ ਰਸ ਆਉਂਦਾ ਤੇਰੇ ਪਰ ਸੰਗ ਦਾ ਉਹ ਤੇਰੇ ਪਰ ਸੰਗ ਦਾ ਬੱਚਾ ਪੈਦਾ ਹੋ ਗਿਆ ਸ਼ਿਆਮ ਰੰਗ ਦਾ ਉਹ ਸ਼ਿਆਮ ਰੰਗ ਦਾ ਬੱਚਾ ਪੈਦਾ ਹੋ ਗਿਆ ਸ਼ਿਆਮ ਰੰਗ ਦਾ ਕਿਤੇ ਜਗ ਜਨਮੀ ਮਹਾਉਂਦੀ ਰੂਠੇ ਨੂੰ ਮੁੱਖ ਵਿੱਚ ਚੁੰਘਦਾ ਪਕੜ ਬੂਠੇ ਨੂੰ ਪਰ ਮਾਤਾ ਨੂੰ ਹਿਸਾਬ ਹੈ ਪੁੱਤਰਾਂ ਦੇ ਢੰਗ ਦਾ ਬੱਚਾ ਪੈਦਾ ਹੋ ਗਿਆ ਸ਼ਿਆਮ ਰੰਗ ਦਾ ਹੌਸਲਾ ਪੁੱਤਰ ਦਾ ਬਹੁਤ ਮਾਈ ਨੂੰ ਦੇਖੀ ਜਾਈਏ ਨੈਣਾ ਦੀ ਸੁੰਦਰਤਾਈ ਨੂੰ ਐਸੇ ਗਹਿਰੇ ਪੀਤਾ ਜੋ ਪਿਆਲਾ ਭੰਗ ਦਾ ਬੱਚੇ ਦੇ ਲਾਲ ਸੁਖ ਨੇਤਰ ਜਿਵੇਂ ਨੇਤਰਾਂ ਦੇ ਵਿੱਚ ਲਾਲੀ ਉਹਦੇ ਤਾਜ ਨੂੰ ਪੀਵੇ ਅੱਖਾਂ ਲਾਲ ਹੈ ਮਹਾਂਵੀਰ ਜੀ ਦੀਆਂ ਅੱਖਾਂ ਲਾਲ ਹੈ ਤੇ ਉਹ ਬੱਚੇ ਦੀਆਂ ਵੀ ਅੱਖਾਂ ਲਾਲ ਹੈ ਬੱਚਾ ਪੈਦਾ ਹੋ ਗਿਆ ਸ਼ਿਆਮ ਰੰਗ ਦਾ ਮਾਤਾ ਖੜਾਉਂਦੀ ਹੈ ਕਿਤੇ ਰਿਸ਼ੀ ਫੜ ਕੇ ਖੜਾਉਣ ਲੱਗ ਜਾਂਦਾ ਕਿਤੇ ਕੰਧ ਮੂਲਾਂ ਨੂੰ ਲਿਆਉਂਦਾ ਜੰਗ ਚ ਰੁਦੇ ਪੀਣ ਕਾਰਾਂ ਦਾ ਬੜਾ ਨਾਲੇ ਮਜ਼ਬੂਤ ਹੱਥਾਂ ਪੈਰਾਂ ਦਾ ਬੜਾ ਦੇਖੀ ਕੋਈ ਆ ਕੇ ਸ਼ੂਰ ਮਨ ਖਾਂਦਾ ਬੇਟੀ ਤੇਰਾ ਜਿਹੜਾ ਪੁੱਤਰ ਹੈ ਬੜਾ ਸ਼ੂਰਵੀਰ ਹੈ ਬੜੀ ਜਿਹੜੇ ਤਾਕਤ ਹੋਵੇਗੀ ਤੇ ਇਹਦੇ ਕੋਲ ਆਪਾਂ ਯੁੱਧ ਕਰਾਵਾਂਗੇ ਮੈਂ ਇਸ ਨੂੰ ਧਰਸ਼ ਵਿੱਦਿਆ ਸਾਰੀ ਸਿਖਾਉਂ ਤਾਂ ਮਾਤਾ ਕਹਿੰਦੀ ਪਿਤਾ ਜੀ ਆਹ ਮੇਰਾ ਲੰਕਾ ਸ਼ਾਸਨ 'ਤੇ ਪਿਆ ਦੋ ਚਾਰ ਦਿਨਾਂ ਦਾ ਹੋ ਜਾਂਦਾ ਆਪਦੀਆਂ ਜਿਹੜੀਆਂ ਮਿਰਗਸ਼ਾਲਾ ਇਹ ਮੈਨੂੰ ਖਵਾ ਦਿਓ ਨਾਲੇ ਮੈਂ ਬੱਚੇ ਨੂੰ ਵਸ ਰਿਹਾ ਗੰਗਾ ਬਲਦੀ ਇਸ 'ਤੇ ਸਾਫ਼ ਕਰ ਲੈਣਾ ਸੀਤਾ ਲਿਆ ਕੇ ਉਹਨਾਂ ਵਸਤਰਾਂ ਨੂੰ ਰਿਸ਼ੀ ਦੀਆਂ ਮਾਲਾਂ ਨੂੰ ਸਾਫ਼ ਕਰਦੀ ਹੈ ਫਿਰ ਚਿੱਤ ਚੱਲਦਾ ਕਿ ਮੇਰੇ ਪਿਤਾ ਦੀ ਕਿਤੇ ਸਮਾਧੀ ਨਾ ਲੱਗ ਜਾਏ ਬੱਚਾ ਰੋਣ ਨਾ ਲੱਗ ਜਾਏ ਫਿਰ ਆਪ ਹੀ ਉਠਾ ਕੇ ਲੈ ਗਈ ਤਾਂ ਰਿਸ਼ੀ ਦੀ ਸਮਾਧੀ ਲੱਗ ਗਈ ਜਦੋਂ ਸਮਾਧੀ ਲੱਗੀ ਤਾਂ ਬੱਚਾ ਆਸਣ 'ਤੇ ਹੈ ਨਹੀਂ ਰਿਸ਼ੀ ਸੋਚਦਾ ਵੀ ਕੋਈ ਬੱਚਾ ਉਠਾ ਕੇ ਲੈ ਜਾਏ ਇੱਥੇ ਬਹੁਤ ਸਾਰੀ ਸ਼ੰਕਾ ਵੀ ਕਰਦੇ ਵੀ ਜਿਹਨੇ 10,000 ਵਰਸ ਰਾਮਾਇਣ ਪਹਿਲੇ ਲਿਖਤਾ ਉਹ ਕਿਆ ਇੱਦਾਂ ਨਹੀਂ ਪਤਾ ਸੀ ਬੱਚਾ ਸੀਤਾ ਆਪਦਾ ਉਠਾ ਕੇ ਲੈ ਗਈ ਨਹੀਂ ਪਤਾ ਸੀ ਜਦੋਂ ਕੋਹਾ ਭਜਨ ਨਹੀਂ ਜੇ ਹੋਰ ਕਿਸੇ ਚੀਜ਼ ਦਾ ਪਤਾ ਉਹ ਤਪੱਸਿਆ ਮੈਂ ਬੈਠਾ ਸੀ ਜੇ ਉਹਦੀ ਮੁੰਡੇ 'ਚ ਨਿਗਾਹ ਸੀ ਫਿਰ ਉਹਦੀ ਤਪੱਸਿਆ ਨਹੀਂ ਸੀ ਜਦੋਂ ਉਸਨੇ ਸਜਦੇ ਜਾਂਦਾ ਨਾ ਫਿਰ ਕਿਸੇ ਪਾਸੇ ਹੋਰ ਨਹੀਂ ਪਤਾ ਰਹਿੰਦਾ ਫਿਰ ਉਹ ਮੂਰਤੀ ਧਾਰਨ ਕਰਨੀ ਪੈਂਦੀ ਹੈ ਫਿਰ ਦੇਵੇਂ ਉਹਨੂੰ ਕੋਈ ਪਤਾ ਨਹੀਂ ਬੱਚਾ ਉਠਾ ਕੇ ਲੈ ਗਈ ਤਾਂ ਰਿਸ਼ੀ ਸੋਚਾ ਸੋਚਦਾ ਵੀ ਇਹ ਲੜਕੀ ਦੇ ਮਸਾ ਪੈਦਾ ਹੋਇਆ ਬੱਚਾ ਪਹਿਲਾਂ ਬਲਾਸ ਦੇ ਵਿੱਚ ਫਿਰਦੀ ਆਈ ਬੜਾ ਇਹਨੇ ਦੁੱਖ ਕੱਟਿਆ ਤੇਰੇ ਦੁਆਰੇ 'ਤੇ ਆਈ ਇਹ ਬੱਚਾ ਕੋਈ ਜਨਾਬ ਉਠਾ ਕੇ ਲੈ ਗਿਆ ਤੇਰੇ ਦੁਆਰੇ ਦੇ ਉੱਤੇ ਲੜਕੀ ਰੋ ਕੇ ਮਰਜੂ ਔਰ ਤੈਨੂੰ ਮਹਾਂਪਾਪ ਆਊ ਉਹਦੇ ਆਉਣ ਤੋਂ ਪਹਿਲਾਂ ਉਹ ਜਿਹਾ ਲੜਕਾ ਬਣਾ ਕੇ ਰੱਖ ਇਹ ਵੀ ਰਾਮਾਇਣਾ ਮੇਰੇ ਦ੍ਰਿਸ਼ਟਾਂਤ ਨਹੀਂ ਹੈ ਵੀ ਉਸਨੇ ਕੁਛਾ ਦਾ ਬਣਾਇਆ ਕਈ ਰਾਮਾਇਣ ਵਾਲੇ ਅਧਿਆਤਮ ਰਾਮਾਇਣ ਵਾਲੇ ਨੇ ਦੱਸਿਆ ਕਿ ਉਸਦੇ ਜੋੜੇ ਹੀ ਲੜਕੇ ਪੈਦਾ ਹੋਏ ਕਿਸੇ ਰਾਮਾਇਣ ਨੇ ਦੱਸਿਆ ਕੁਛ ਨਾਮ ਧਰਨੇ ਕਰਕੇ ਉਹ ਲੜਕਾ ਹੀ ਕੁਛਾ ਦਾ ਬਣਾਇਆ ਸੀ ਰਿਸ਼ੀ ਨੇ ਦਬਦਬਾ ਤਾਂ ਇਸ ਵਾਸਤੇ ਸੀਤਾ ਚਲੀ ਜਾਂਦੀ ਹੈ ਉੱਥੇ ਕੱਪੜੇ ਪਾਉਂਦੀ ਹੈ ਆਉਣ ਤੋਂ ਪਹਿਲਾਂ ਇੱਕ ਬਾਲਮੀਕ ਰਿਸ਼ੀ ਜੀ ਉਹ ਜਿਹਾ ਲੜਕਾ ਬਣਾ ਕੇ ਆਸਣ 'ਤੇ ਰੱਖਦੇ ਆ ਦੇਖਾਂ ਦਾ ਵਾਹ ਕੈਸੇ ਜਨਕ ਸੁਦਾ ਕਹਿਣੇ ਲਗੇ ਕਈ ਦਿਵਸ ਗਏ ਹੋਏ ਖਿਆਲ ਕਰੋ ਤੁਮ ਪਿਤਾ ਜੀ ਵਸ ਕਰ ਲਿਆਵਾ ਤੋਏ ਬਾਲਕੇ ਦੀ ਰੂਹ ਨੂੰ ਚਿੱਤ ਲੋਚਦਾ ਪਿਆ
ਬੈਠਾ ਰਿਸ਼ੀ ਰਾਜ ਸੋਚਾਂ ਸੋਚਦਾ ਪਿਆ ਕਸੂਰ ਮੰਨਦਾ ਜ਼ਿਆਦਾ ਕੋਈ ਲੈ ਗਿਆ ਜਨੌਰ ਬੰਨਦਾ ਇੱਥੇ ਕੋਈ ਹੁੰਦੀ ਦੇਖੀ ਪੈਰ ਚਾਲਨਾ ਖਾਲਕਾ ਨਾ ਸੁਣਿਆ ਹਮਾਰਾ ਖਿਆਲ ਮੈਂ ਸੁਣਿਆ ਹਮਾਰੀ ਸ਼ਾਨਦਾ ਜ਼ਿਆਦਾ ਕੋਈ ਲੈ ਗਿਆ ਜਨੌਰ ਬੰਨਦਾ ਪਿਛਲੀ ਜੀ ਪੈਸੇ ਆਲ ਕੇ ਨਿਕਾਲ ਗਿਆ ਜਾਦਾ ਕੋਈ ਆ ਕੇ ਰਾਕਿਸ਼ੇ ਉਠਾਲ ਗਿਆ ਜਾਮ ਦੀ ਨਾ ਪੇਸ਼ ਡੱਕਿਆਂ ਨੂੰ ਪੰਨਦਾ ਡੱਕਿਆਂ ਨੂੰ ਪੰਨਦਾ ਜਾਦਾ ਕੋਈ ਲੈ ਗਿਆ ਜਨੌਰ ਬੰਨਦਾ ਪੈਸਾ ਧੋਖਾ ਹੋਇਆ ਆਣ ਕੇ ਵਿਚਾਰੀ ਨਾ ਰੋਂਦੀ ਚੱਲੀ ਜਾਣੀ ਜਾਨਕ ਦੁਲਾਰੀ ਨਾ ਹੁੰਦਾ ਪੁੱਤ ਮਾਤਾ ਦਾ ਦਰ ਤੰਨਦਾ ਜਾਦਾ ਕੋਈ ਲੈ ਗਿਆ ਜਨੌਰ ਸਾਰਾ ਜੋਰ ਮਨ ਤਨ ਤਨ ਦਾ ਜ਼ਿਆਦਾ ਕੋਈ ਲੈ ਗਿਆ ਜਨੌਰ ਬੰਨ ਦਾ ਬਣ ਕੇ ਕੁਸ਼ਾਂ ਦਾ ਪੂਤਲਾ ਜੀ ਪਾ ਦਿੱਤਾ ਪੰਜੇ ਤੱਤਾਂ ਨਾਲ ਜੋਗੀ ਨੇ ਜਗਾ ਦਿੱਤਾ ਦੇਖੋ ਕੈਸੇ ਮੇਲ ਮੇਲਦਾ ਹੈ ਸੰਨਦਾ ਜ਼ਿਆਦਾ ਕੋਈ ਲੈ ਗਿਆ ਜਨੌਰ ਬੰਨਦਾ ਨਾਮ ਲੈਂਦੇ ਨਰੋਲ ਭਗਤੀ ਕੈਸੀ ਯੋਗੀ ਰਾਜ ਨੇ ਵਖਾਈ ਸ਼ਗਤੀ ਇਹ ਤਾਰ ਕੇ ਵਖਾ ਦੁਖੀ ਫਿਕਰ ਅੰਨਦਾ ਜੀ ਫਿਕਰ ਅੰਨਦਾ ਜ਼ਿਆਦਾ ਕੋਈ ਲੈ ਗਿਆ ਜਨੌਰ ਬੰਨਦਾ ਕੋਈ ਜਨਾਵਰ ਨਾਲ ਖਾ ਕੇ ਲੈ ਗਿਆ ਇੱਥੇ ਖੜਕਾ ਨਾ ਸੁਣਿਆ ਮਾਰੀ ਸ਼ਰਦਾ ਕੋਈ ਪੈਰ ਚਾਲ ਨਹੀਂ ਹੁੰਦੀ ਦੇਖੀ ਜਾਂ ਮੇਰੀ ਸਮਝ ਕੋਈ ਰਾਕਸ਼ ਸ੍ਰੀ ਰਾਮ ਚੰਦਰ ਜੀ ਦੇ ਨਾਲ ਵੈਰ ਭਾਵ ਹਜ਼ਾਰਾਂ ਰਾਕਸ਼ ਨੂੰ ਮਾਰਦਾ ਕੋਈ ਇਸ ਤਰ੍ਹਾਂ ਦਾ ਰਾਕਸ਼ ਹੀ ਉਠਾ ਕੇ ਲੈ ਗਿਆ ਵੀ ਇਹਨਾਂ ਦੀ ਜਿਹੜੀ ਬੰਸ ਹੈ ਉਹ ਖਤਮ ਕਰੀਏ ਰੋਂਦੀ ਝੱਲੀ ਜਾਣੀ ਤਾਂ ਜਨ ਉਹ ਦੁਲਾਰੀ ਨਾ ਕੈਸਾ ਧੋਖਾ ਹੋਇਆ ਆਣ ਕੇ ਵਿਚਾਰੀ ਹੁੰਦਾ ਪੁੱਤ ਮਾਤਾ ਦਾ ਰੋਦਰ ਕਰਦਾ ਮਾਤਾ ਦਾ ਤਾਂ ਲਹੂ ਹੈ ਜਿਵੇਂ ਬੱਚੇ ਨਾਲ ਜ਼ਿਆਦਾ ਪਿਆਰ ਹੁੰਦਾ ਪਿਤਾ ਦਾ ਨਹੀਂ ਇੰਨਾ ਹੁੰਦਾ ਕਰਕੇ ਵਿਖਾ ਦੇ ਪੱਖੇ ਆਉਂਦੀ ਤੋਂ ਪਹਿਲਾਂ ਲੜਕਾ ਬਣਾ ਕੇ ਰੱਖ ਆਉਂਦੀ ਤੋਂ ਪਹਿਲਾਂ ਲਾ ਦੇ ਸਾਰਾ ਜੋਰ ਤਨ ਮਨ ਧਨ ਦਾ ਜਾਂ ਤਾਂ ਕੋਈ ਰਹਿ ਗਿਆ ਜਨੌਰ ਬੰਨਦਾ ਬੰਨ ਕੇ ਕੁਸ਼ਾ ਦਾ ਪੂਤਲਾ ਜੀ ਪਾਤਾ ਰਿਸ਼ੀ ਨੇ ਕਿ ਡੱਬ ਬੰਨੀ ਉਹਦਾ ਅਹੰਕਾਰ ਬਣਾਇਆ ਬੱਚੇ ਦਾ ਉਹਦੇ ਵਿੱਚ ਪੰਜ ਤੱਤ ਪਾਏ ਪ੍ਰਿਥਵੀ ਜਲ ਆਕਾਸ਼ ਵਾਯੂ ਪਲਾਇਣ ਰਿਸ਼ੀਆਂ ਕੋਲ ਬਹੁਤ ਸਾਰੀ ਡਿਗਰੀ ਉਹ ਪੰਜੇ ਤੱਤਾਂ ਦੇ ਨਾਲ ਆ ਕੇ ਲੜਕਾ ਉਸੇ ਤਰ੍ਹਾਂ ਦਾ ਬਣਾ ਕੇ ਆਸਣ ਤੇ ਪਾਤਾ ਐਸਾ ਨਾਮ ਇਹਦਾ ਨਾਮ ਲੈਂਦੇ ਨੇ ਇਹਨੂੰ ਰੋਲ ਭਗਤੀ ਕੈਸੀ ਯੋਗੀ ਰਾਜ ਨੇ ਵਿਖਾਈ ਸ਼ਕਤੀ ਸ੍ਰਿੰਗੀ ਰਿਸ਼ੀ ਨੇ ਫੀ ਨਹੀਂ ਦਿੱਤਾ ਸ੍ਰਿੰਗੀ ਰਿਸ਼ੀ ਨੇ ਜਿਵੇਂ ਪੈਦਾ ਕਰੇ ਭਗਵਾਨ ਜਾਂ ਲਕਸ਼ਮਣ ਸ਼ਤਰੂਗਣ ਭਰਤ ਉਹ ਕਿਸੇ ਦੀਪ ਜਿਸੇ ਨਹੀਂ ਹੋਏ ਬਾਦਸ਼ਾਹ ਦਾ ਬਿਰਧ ਹੋਇਆ ਸੀ ਉਹ ਰਿਸ਼ੀ ਨੇ ਹਮਨ ਦਾ ਖੀਰ ਦਿੱਤਾ ਤਿੰਨਾਂ ਰਾਣੀਆਂ ਨੇ ਖੀਰ ਸੇ ਪੈਦਾ ਹੋ ਗਏ ਚਾਰ ਲੜਕੇ ਜਿਹੜੀ ਪ੍ਰਿਥਵੀ ਸੀ ਸੀਤਾ ਸੀ ਇਹ ਲਹੂ ਸੇ ਪੈਦਾ ਹੋ ਗਈ ਪ੍ਰਿਥਵੀ ਦੇ ਚਰਾਵ ਨੇ ਰਿਸ਼ੀਆਂ ਦੀ ਰਾਸੀ ਦੀ ਦਵਾਈ ਗਈ ਤਾਂ ਉਹ ਕੁਸ਼ਾ ਦਾ ਪੂਤਲਾ ਰਿਸ਼ੀ ਨੇ ਮੰਨ ਕੇ ਉਹ ਜਿਹਾ ਲੜਕਾ ਬਣਾ ਕੇ ਆਸਣ ਤੇ ਪਾ ਦਿੱਤਾ ਸੀਤਾ ਆਈ ਵੇਖਦੀ ਹੈ ਤਾਂ ਉੱਥੇ ਬੱਚਾ ਹੋ ਪਿਆ ਉਹ ਹੋ ਜਾਈ ਡਰਦੀ ਕੁਟੀਆ ਚੋਂ ਬਾਹਰ ਨਿਕਲੀ ਪਿਤਾ ਜੀ ਆ ਬੱਚਾ ਕਿਸਕਾ ਹੈ ਉਹ ਕਹਿੰਦਾ ਬੇਟੀ ਇਹ ਤੁਹਾਰਾ ਹੀ ਲੜਕਾ ਉਹ ਹੀ ਜਿਹੜਾ ਤੂੰ ਮੈਨੂੰ ਕਹਿੰਦੀ ਸੀ ਨਿਗਾਹ ਰੱਖੀ ਪਿਤਾ ਜੀ ਉਹ ਤਾਂ ਮਾਂ ਖਾ ਕੇ ਲੈ ਗਈ ਉਹ ਤਾਂ ਹਮਾਰੇ ਪਾਸ ਆ ਇਹ ਤਾਂ ਹੋਰ ਆ ਵਾਲਾ ਫਿਰ ਹੋਰ ਨਹੀਂ ਇਹ ਵੀ ਤੇਰਾ ਹੀ ਹੈ ਰਿਸ਼ੀ ਆ ਬਾਲਮੀ ਕਹਿੰਦਾ ਸੀ ਤਾਂ ਸੁੱਖ ਮਾਰ ਤਾਈ ਇਹ ਵੀ ਫਿਰ ਪੁੱਤਰੀ ਤੁਹਾਰਾ ਫਿਰ ਜਾਂਦਾ ਹੈ ਦੱਸ ਕੇ ਗਈ ਨਾ ਤੂੰ ਉਠਾ ਕੇ ਲੈ ਗਈ ਬਾਲਕੇ ਨੂੰ ਇਹ ਵੀ ਫਿਰ ਰਚਿਆ ਮੈਂ ਤੁਸਾਂ ਦੇ ਪਰੰਦਾ ਹੈ ਬਣ ਵੀ ਤੁਸਾਂ ਦੀ ਜੋੜੀ ਪਾਲ ਲੈ ਪ੍ਰੇਮ ਨਾਲ ਬਣ ਵਿੱਚ ਲਿਆ ਕੇ ਛਕਾਉਣ ਮੂਲ ਕਰਦਾ ਹੈ ਐਸੀ ਮੇਰੀ ਸ਼ਕਤੀ ਭਰਾਂਗੇ ਇਕਬਾਲ ਸਿੰਘ ਦਾ ਮਹਾਂਸ਼ੂਰ ਵੀਰਾਂ ਦੇ ਕਾਰਨ ਖੱਟੇ ਦੰਦ ਹੈ ਬੇਟੀ ਇਹ ਤੇਰੇ ਮਗਰੋਂ ਮੈਂ ਬਣਾਇਆ ਇਸ ਕਾ ਨਾਮ ਲਵ ਹੈ ਇਸ ਕਾ ਨਾਮ ਕੁਸ਼ ਹੈ ਕੁਸ਼ਾ ਦਾ ਹੋਣੇ ਕਰਕੇ ਦੋਵੇਂ ਤੁਹਾਰੇ ਲੜਕੇ ਹੈ
इन्हां दी पालना कर तां सीता दोहां दी पालना करदी है। ऋषि दे द्वारे दे उत्ते बच्चे गिरदी करन लग जांदे, वधन रोड़न लग जांदे। आपस में माता उन्होंने मगर पानी नहीं मिलती है, तोतलियां बालियां बोलते हैं। एक ऋषि के द्वारे के लग उसकी बाल लीला होंगी है, देखा भला कैसे लव कुछ दो में ब्रात है वाल्मीकि फरमावा हुकुम पिताजा मान के लग गई दुगत चंगा माता दुद्धिया चंगाउंदी नाल प्रेम देखणाउंदी किते तोड़ के ले आउंदी शक दे अंगूर ने किते लग जांदी है दोहां नूं कूर ने लग फिर रोण फिर मोड़े ना मोड़न आप वेच दी जोड़न पापा चलन नहीं देव दे रलन कंद मूला से पलन जो करन बिरदी सीता पच्ची दोहां दे मगर फिर दी ओते शेर सुते रंदे आगे उन्ना उते बंदे ओ भी कुछ नहीं गंदे बिंदे बिंदे शेर दे ऋषि दे द्वारे ते फिर न खेड़ दे।